जस टीवी देख रहे हो तुसीं, मैं केपी सिंह टू द पॉइंट विद सब का स्वागत करता। वैक्सीनेशन लई मारामारी हो रही है, वैक्सीनेशन से विवाद भी हो रहा है, वैक्सीनेशन से सियासत भी हो रही है, सब कुछ हो रहा है। इस सब दे विचाले दावे किए जा रहे हैं कि देश दे विच वैक्सीनेशन बहुत तेजी नाल हो रही है। करोना वैक्सीनेशन की असं गल कर रहे हैं तो मुकाबला जिहड़ा अमरीका नाल कीता जा रहा है, अमरीका की किन्नी आबादी है, साड़ी किन्नी आबादी है, बहुत सारे सवाल है इस विचाले। तो अमरीका नाल मुकाबला करना कितना ठीक हैगा, आंकड़े तुहाडी टीवी स्क्रीन पर लगातार चलते रहेंगे, तुसीं वह भी देख सकते हो कि असीं कित्थे खड़े हैं। बहुत सारे सवाल है इस सब दे विचाले, जिथे डॉक्टर्स मैडिकल साइंस है उत्थे संस्थावां जिहड़ियां वो इस पूरे घटनाक्रम दे विच आपदी मौजूदगी दर्ज करवा रही, उत्थे पोलिटिकल साइंस भी मौजूदगी दर्ज करवा रही है। इस सब दे विचाले नीति आयोग है जिहड़ा वो भी इस सब दे विचाले आ गया। आंकड़े तो टीवी स्क्रीन पर चलते रहने के साडा सवाल एक होगा, वैक्सीनेशन च कित्थे खड़ा नेशन। वड़ा सवाल एक पुछांगे इस डिबेट के, वड़ा सवाल असीं यह पुछांगे वैक्सीनेशन की मारामारी विचाले दुनिया के मुकाबले भारत के दावे च किन्ना दम। इस सवाल पर चर्चा करांगे, पैनल साडा मौजूद है, उन्होंने तारफ करा रहे हैं फटाफट, तो उस पर डिबेट शुरू करते हैं। डॉक्टर पहला गर्ग साबका रजिस्ट्रार ने वाफरी यूनिवर्सिटी ऑफ हेल्थ साइंसिस के चार दहाकों तो वाध्या तजर्बा, इस करके डॉक्टर गर्ग को सदना लाजमी हो जाता क्योंकि ये बाकी मुल्कों की भी स्टडी करते रहते, इस करके डॉक्टर गर्ग को सद। डॉक्टर गर्ग थोड़ा बहुत स्वागत है सर। शुक्रिया जी। डॉक्टर मेजर ए पी एस सनवारिया भारतीय जनता पार्टी के सीनियर लीडर ने, तो संघ के नाल बड़ा बड़ी नेड़ता इन्हों की, पर सब तो वड्डी गल है कि ये खुद देश दी जिहड़ियां रक्षा फौजा है उन्होंने काम कर चुके हैं, बतौर डॉक्टर भूमिका निभा चुके हैं। डॉक्टर मेजर ए पी सनवारिया, इस करके इन्हों की शमूलियत लाजमी बनती है जनरल फिजिशियन ने। डॉक्टर सनवारिया सर बहुत स्वागत है सर थोड़ा। थैंक यू के पी जी। डॉक्टर मालती थापर ये सबका सेहत मंत्री ने, तो स्वतंत्रता संग्रामी दे परिवार चो आते ने, तो सबका महिला प्रधान भी रहे हैं पंजाब कांग्रेस के। तो डॉक्टर मालती थापर चंगी तरह समझते हैं कि इस मुद्दे पर सियासत की है, तो सेहत के मामले में डॉक्टर मालती थापर का टेक की होगा। बहुत तजर्बा डॉक्टर मालती थापर नूं, तो बड़े चिरां बाद अज टीवी डिबेट में शामिल हुए। डॉक्टर मालती थापर सर, मैडम थोड़ा बहुत स्वागत है जी। थैंक यू सो मच। डॉक्टर बलबीर सिंह आम आदमी पार्टी के सीनियर आगू ने, डॉक्टर बलबीर सिंह आई सर्जन ने, आई स्पैशलिस्ट ने, तो इन्हां दी अखां सियासत नूं भी देखदियां, इन्हां दी अखां वैक्सीनेशन भी देख रही कि किस तरीके हो रही है पूरी दुनिया के। सवाल डॉक्टर बलबीर तो भी होणगे क्योंकि इन्हां दी दिल्ली विच सरकार है, तो सवाल सरकार बड़े खड़े करदी भी। डॉक्टर बलबीर सिंह बहुत स्वागत है जी सर तुहाडा। सब तो पहला सवाल डॉक्टर मेजर ए पी सनवारिया तुहानूं करना चाहूँगा, ये पहली बारी है कि सारिया पार्टियां के डॉक्टर्स इत्थे बैठे हुए हैं। डॉक्टर सनवारिया सर, आप अमरीका नाल क्यों मुकाबला करते पे, आप आपदे आपदा मुकाबला आप ही कर लिए ना, असी वैक्सीनेशन में कितने खड़े हैं, उन्होंने पापूलेशन कितने है, असी उन्होंने डाटा कंपेयर कर ला पाने। डॉक्टर सनवारिया नहीं, देखिए के पी जी, सब तो पहले तो क्योंकि आज बड़ी खुशी है कि सारी पोलिटिकल पार्टी के डॉक्टर इतने बैठे ने, तो मैं ये उम्मीद है कि अब जो टॉपिक डिस्कशन तुम लिया है वह साइंटिफिक ही होगा, एक दूसरे से सलर करने का मौका नहीं आऊगा इतने। मैं ये कहना चाहता कंपेयर नहीं करते, मैं कहना है कि भारत वर्ष का जरा ये जो वैक्सीनेशन प्रोग्राम होया है कोविड का, वो दुनिया से सबसे बड़ा वैक्सीनेशन प्रोग्राम हो रहा है। और अमेरिका का यह कहना चाहता कि दो ही कंट्री सारे वर्ल्ड में इदा दी हुई हैं जिन्होंने 20 करोड़ डोजिज अभी तक लगा दी। मैं उसे कंपेयर करना पॉसिबल ही नहीं है, जिदा दी अगर मेरी पॉपुलेशन आप डिनोमिनेटर पर ला दीए तो सारा बल्ले बल्ले खत्म हो जाऊंगा। तो कहने का मतलब है कि जिनी साड़ी पॉपुलेशन है, जितनी साड़ी साडे कोल अभी 20 करोड़ प्लस डोजिज असी दे चुके ने, 1.18 करोड़ असी जिहड़े 18 साल से 44 साल तक थे उन तक दे चुके, और अभी तक सारे स्टेट नू असी जिहड़ी वैक्सीन दी डोजिज ने वो 21.8 करोड़ दे चुके ने, और सारे स्टेट एंड यूनियन टेरिटरी दे कोल हाले भी एज ऑन टुडे 1.8 करोड़ वैक्सीन बाकी है। और क्योंकि वैक्सीन हुण एक ही सॉल्यूशन इस महामारी का है, और वो वैक्सीन है, और वैक्सीन के सिवा और सारी चीजें हैं, वैक्सीन बहुत जरूरी है। बट डॉक्टर सनवारिया, डॉक्टर सनवारिया सर, मैं लोगों के सवाल लेना होना। डॉक्टर सनवारिया लोग पुछते पे, कहते दिन नहीं पुछते पे, कहते साल पुछते पे हैं पूरे देश में वैक्सीनेशन कदों हो जाऊगी। बिल्कुल बिल्कुल, नहीं नहीं, मैं फिर कह रहा साहब, लोगों की जिहड़ी चिंता है वाजिब है। हुण साडे कोल जिहड़ा इंफ्रास्ट्रक्चर असी कर रहे हैं, 25 लाख वैक्सीनेशन पर डे लगा रहे हैं, और हर एक स्टेट, मैं ये नहीं कह रहा किसी स्टेट नूं मैं बुरा नहीं कह रहा,
हरेक स्टेट कोशिश कर रहा है कि ओनू बढ़ा दे। देखो केपी जी, मेरी कंट्री विच 125 करोड़ लोगों, कम से कम 120 करोड़ लोगों नू दो डोज चाहिए ने, और वो उदा मतलब हो गया 250 करोड़ डोज। सर को टारगेट है, सरकार को ले टारगेट है डॉक्टर सुनवारिया कि किन्ने दिनों विच किन्ने सालों विच पूरे देश वैक्सीनेट हो जाऊगा? ना ना बिल्कुल, देखिए टारगेट असी जिहड़ी वैक्सीन प्रोडक्शन है वो वैक्सीन प्रोडक्शन नू बढ़ा रहे ने, और वैक्सीन प्रोडक्शन इस साल के एंड तक 20 करोड़ डोजेस पर मंथ हो जाऊंगी। हुन असी जिहड़ी बाहरली वैक्सीन है उन्हां नू भी अलाउ करता है। हुन तो यहां तक के जिहड़ी वैक्सीन दूसरी जैसे यूएसए ने अप्रूव की है, रशिया ने, स्पुतनिक तो आ गई है, हुन इंडिया भी तीन साड़ी फैक्ट्रियां स्पुतनिक बनाऊंगी, कोविड शील्ड है उन्हें भी अपनी 10 करोड़ तक। ठीक ठीक है डॉक्टर सुनवारिया, वापस आऊंगा। डॉक्टर मालती थापर, इस मुद्दे से सियासत होनी चाहिए थी, सेहत के मामले सियासत को होंगी है डॉक्टर मालती, तुम तो खुद सेहत महकमा सांभे रहे हैं, तुम हुण भी तुम आपका होस्पिटल काम करते हो, इस मुद्दे से सियासत क्यों हो रही है? सेहत तो साढ़े बुनियादी सहूलत आती है ना जी, इस मुद्दे से सियासत क्यों कर रहे हैं? मैं तो ये कहना चाहनी है, मैं हमने डॉक्टर साहब मेजर साहब दी सारिया गल्लां सुनिया और जो इन्होंने कहा, पर मैं इन्हें तो यही पूछना चाहनी है भी अजे तक अपना टीचा नहीं दस सके। हाँ। मैं एक पॉइंट तो दसन मेजर साहब, कोई नैशनल रणनीति बनाई है अपनी जिहड़ी 139-140 करोड़ की आबादी 5 महीनों चो आप सिर्फ 13% पापूलेशन लगा सके अजे, और अगर इसे रफ्तार नाल चाहे 25 लाख डोजेस रोज दी लगा दिए, चाहे असीं जिन्नियां मर्जी लगा दिए, जिस हिसाब नाल इह सरकार चल रही है या अपनी लगा रहे हैं वैक्सीनेशन, सानू एटलीस्ट सारी जिहड़ी आबादी नू जिन्नी परसेंट उन्हां नू चाहीदी है 3 साल तो लैके 4 साल तक लग जाएंगे। और जिहड़ी इह वैक्सीन दी गल करदे आ, स्पुतनिक तो आ गई या दूसरी आ गई या हुणे हुणे फाइजर वालिआं ने कहा कि असीं तुहाडे नाल करन नू तैयार है, पर वो कहते हैं कि करांगे तां जे सानू कोई गरंटी दोगे कि जे साडी इस वैक्सीन दे नाल लोकां दा कोई भी नुकसान हुंदा है तां कम से कम साडे ते केस नहीं होणगे। सो मैं तुहानूं ये कहना चाहनी है, जिहड़ी रणनीति सेंटर सरकार ने वैक्सीनेशन दी बनाई है वह बिल्कुल ही जीरो हो गई है। बिल्कुल बिल्कुल ਇਹਨਾਂ ਨੂੰ ਚਾਹੀਦਾ ਸੀ ਇੱਕ ਬੜੀ ਅੱਛੀ ਇੱਕ ਐਡਵਾਈਜ਼ਰੀ ਕਮੇਟੀ ਬਣਾਉਂਦੇ। ਮੈਂ ਗੱਲ ਕਰਨਾ ਚਾਹੁੰਦੀ ਹਾਂ, ਮੇਰੀ ਗੱਲ ਸੁਣੋ ਧਿਆਨ ਦੇਣਾ, ਡਾਕਟਰ ਹਰਸ਼ ਵਰਧਨ ਦੇਖੋ, ਹੀ ਇਜ਼ ਏ ਆਈ ਥਿੰਕ ਵੈਲ ਅਸਟੈਬਲਿਸ਼ਡ ਡਾਕਟਰ ਹੈਗੇ ਆ, MBBS ਹੈ, ਸਾਰੇ ਪੋਸਟ ਗ੍ਰੈਜੂਏਟ ਹੈ, ENT ਸਰਜਨ ਹੈ, ਪਰ ਤੁਸੀਂ ਦੇਖੋ ਕਿ ਉਹਨਾਂ ਨੇ ਜਾ ਕੇ ਉਹ ਰਾਮਦੇਵ ਦੇ ਬਾਬਾ ਦਾ ਜਿਹੜੇ ਸਿਹਤ ਸੁਵਿਧਾਵਾਂ ਸੀ ਉਹਨਾਂ ਦਾ ਉਦਘਾਟਨ ਨਹੀਂ ਕੀਤਾ। ਇਹ ਆਪਣੀਆਂ ਜਿਹੜੀਆਂ ਐਲੋਪੈਥਿਕ ਮੈਡੀਸਿਨਸ ਨੂੰ ਛੱਡ ਕੇ ਜਿਹੜੀਆਂ ਚੀਜ਼ਾਂ ਬਹੁਤ ਜ਼ਰੂਰੀ ਸੀ, ਅਸੀਂ ਵਿਸ਼ਵਾਸ ਕਰ ਰਹੇ ਹਾਂ ਜੀ ਗੋਬਰ ਦੀ ਦਵਾਈ ਦੇ ਦਈਏ, ਗੋਮੂਤ ਦੇ ਦਈਏ, ਔਰ ਦੂਸਰੀ ਅਸੀਂ ਇਹਨਾਂ ਗੱਲਾਂ ਤੇ ਲੱਗੇ ਹੋਏ ਹਾਂ। ਈਵਨ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਮੈਂ ਕੋਈ ਸਿਆਸਤ ਨਹੀਂ ਕਰਦੀ ਇਸ ਤੇ, ਦੇਖੋ ਜੇ ਆਪਾਂ ਇਸ ਦੂਜੀ ਲਹਿਰ ਵੇਲੇ ਜਦੋਂ ਆਈ ਹੈ ਉਸ ਵਕਤ ਆਪਾਂ ਕੀ ਕਰਦੇ ਰਹੇ ਹਾਂ? ਤੁਸੀਂ ਦੇਖੋ ਆਪਣਾ ਕੋਈ ਇੰਤਜ਼ਾਮ ਨਹੀਂ ਕੀਤਾ, ਨਾ ਕੋਈ ਵੈਕਸੀਨੇਸ਼ਨ ਦਾ, ਬਲਕਿ ਬਾਹਰਲੇ ਲੋਕਾਂ ਨੂੰ ਅਸੀਂ ਆਪਣੀ ਵੈਕਸੀਨੇਸ਼ਨ ਦਿੰਦੇ ਰਹੇ। ਔਰ ਪਲੀਜ਼ ਇੱਕ ਗੱਲ ਹੋਰ ਸੁਣੋ ਅੱਛੀ ਤਰ੍ਹਾਂ, 2019 ਦੇ ਵਿੱਚ ਜਦੋਂ ਸਾਨੂੰ ਪਲਾਨ ਕਰਨਾ ਚਾਹੀਦਾ ਸੀ ਕਿ ਸਾਡੇ ਵਿੱਚ ਕਰੋਨਾ ਆ ਰਿਹਾ ਹੈ, ਉਸ ਵਕਤ ਆਪਾਂ ਕੀ ਕਰਦੇ ਰਹੇ? ਅਸੀਂ ਜੀ ਅਮਰੀਕਾ ਦੇ ਰਾਸ਼ਟਰਪਤੀ ਦੇ ਸਵਾਗਤ ਦੀਆਂ ਤਿਆਰੀਆਂ ਕਰਦੇ ਰਹੇ, ਅਸੀਂ ਠੀਕ ਮੈਂ ਕਹਿੰਦਾ ਇਹਦੇ ਵਿੱਚ ਹੁਣ ਆਪਾਂ ਲੱਗੇ ਹੋਏ ਕਿਤੇ ਲੱਗੇ ਰਹੇ। ਮੈਂ ਵਾਪਸ ਆ ਜਾਊਂਗਾ, ਮੈਂ ਤੁਹਾਡੇ ਕੋਲ ਵਾਪਸ ਆ ਜਾਊਂਗਾ, ਡਾਕਟਰ ਬਲਬੀਰ, ਡਾਕਟਰ ਬਲਬੀਰ ਸਾਡੇ ਦੇਸ਼ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ, ਸਾਨੂੰ ਉਸ ਨਜ਼ਰੀਏ ਨਾਲ ਵੀ ਸੋਚਣਾ ਚਾਹੀਦਾ ਹੈ। ਇਕੱਲੀ ਪੋਲਿਟਿਕਸ ਆ ਮਸਲੇ ਦਾ ਹੱਲ ਕਰ ਸਕਦੀ ਹੈ? ਡਾਕਟਰ ਬਲਬੀਰ ਜੇ ਮਸਲੇ ਦਾ ਹੱਲ ਕਰ ਸਕਦੀ ਹੈ ਫਿਰ ਅਮਰੀਕਾ, ਬ੍ਰਾਜ਼ੀਲ, ਚਾਈਨਾ ਇਹਨਾਂ ਦੇ ਬਰਾਬਰ ਸਾਨੂੰ ਖੜਾ ਕਰ ਦਿਓ ਸਰ, ਉਹਨਾਂ ਦੀ ਪਾਪੂਲੇਸ਼ਨ ਦੇਖ ਲਓ, ਸਾਡੀ ਪਾਪੂਲੇਸ਼ਨ ਦੇਖ ਲਓ। ਕੇਪੀ ਸਿੰਘ ਜੀ, ਦੁਨੀਆ ਦੇ ਵਿੱਚ ਪਹਿਲਾਂ ਵੀ ਮਹਾਮਾਰੀਆਂ ਆਈਆਂ, ਪੋਲੀਓ ਤੇ ਕਾਬੂ ਪਾਇਆ ਆਪਾਂ, ਸਮਾਲ ਪੌਕਸ ਤੇ ਕਾਬੂ ਪਾਇਆ, ਪਲੇਗ ਤੇ ਕੋਲਰਾ ਤੇ, ਲੇਕਿਨ ਜਿਹੜੀ ਇਹ ਵਾਲੀ ਜਦੋਂ ਮਹਾਮਾਰੀ ਆਈ ਹੈ
ਸਾਡੇ ਹੁਣ ਤੱਕ ਜਿੰਨੇ ਵੈਕਸੀਨੇਸ਼ਨ ਪ੍ਰੋਗਰਾਮ ਸੀਗੇ ਦੇ ਵਾਰ ਨੈਸ਼ਨਲ ਪ੍ਰੋਗਰਾਮ ਵੈਕਸੀਨੇਸ਼ਨ ਇਜ਼ ਦ ਨੈਸ਼ਨਲ ਪ੍ਰੋਗਰਾਮ ਉਹਦੇ ਵਿੱਚ ਜਿਹੜੀ ਸੈਂਟਰ ਗਵਰਨਮੈਂਟ ਹੈ ਉਹਨਾਂ ਨੇ ਸਾਰੀ ਵੈਕਸੀਨ ਦੀ ਐਕੁਆਜ਼ੀਸ਼ਨ ਸਾਰੀ ਪਲੈਨਿੰਗ ਉਹਨਾਂ ਨੇ ਕਰਨੀ ਹੁੰਦੀ ਹੈ ਜਿਹੜੀ ਕਿ ਅਮਰੀਕਾ ਨੇ ਇੰਗਲੈਂਡ ਨੇ ਕੈਨੇਡਾ ਨੇ ਯੂਰਪ ਨੇ ਕੀਤੀ ਜਿੰਨੀ ਉਹਨਾਂ ਦੀ ਪੋਪੂਲੇਸ਼ਨ ਸੀ ਜਿੰਨੀ ਉਹਨਾਂ ਨੂੰ ਵੈਕਸੀਨੇਸ਼ਨ ਚਾਹੀਦੀ ਸੀ ਉਹਨਾਂ ਨੇ ਉਹਦੇ ਵਿੱਚ ਇਨਵੈਸਟਮੈਂਟ ਕੀਤੀ ਕੰਪਨੀਆਂ ਦੇ ਵਿੱਚ ਔਰ ਉਹਨਾਂ ਨੇ ਜਿਹੜਾ ਸੀਗਾ ਉਹਦੇ ਵਾਸਤੇ ਉਹਨਾਂ ਨੇ ਆਪਣੀ ਪੋਪੂਲੇਸ਼ਨ ਤੋਂ ਅਮਰੀਕਾ ਨੇ ਡਬਲ ਇੰਗਲੈਂਡ ਨੇ 4 ਟਾਈਮਸ ਕੈਨੇਡਾ ਨੇ 5 ਟਾਈਮਸ ਉਹਨਾਂ ਨੇ ਆਪਣੀ ਪੋਪੂਲੇਸ਼ਨ ਨੂੰ ਜਿੰਨੀ ਵੈਕਸੀਨੇਸ਼ਨ ਚਾਹੀਦੀ ਸੀ ਉਸ ਤੋਂ 2 ਤੋਂ 5 ਗੁਣਾ ਆਰਡਰ ਕੀਤੀ ਉਹਨਾਂ ਨੇ ਸਾਡੀ ਗਵਰਨਮੈਂਟ ਨੇ ਕਿਸੇ ਵੀ ਵੈਕਸੀਨ ਇਹ ਕਹਿੰਦੇ ਰਹੇ ਕਿ ਜਿਹੜਾ ਇੰਡੀਆ ਇਜ਼ ਦਾ ਬਿਗੈਸਟ ਮੈਨੂਫੈਕਚਰਰ ਬਟ ਇਹਨਾਂ ਨੇ ਕੋਈ ਇਨਵੈਸਟਮੈਂਟ ਨਹੀਂ ਕੀਤੀ ਕੋਈ ਇਹਨਾਂ ਨੇ ਆਧਾਰ ਪੂਨੇਵਾਲਾ ਇਜ਼ ਔਨ ਰਿਕਾਰਡ ਕਿ ਕੋਈ ਇਹਨਾਂ ਨੇ ਆਰਡਰ ਨਹੀਂ ਦਿੱਤਾ ਔਰ ਜਿਹੜੀ ਵੈਕਸੀਨ ਦੀ ਡਿਫਰੈਂਸ਼ੀਅਲ ਪ੍ਰਾਈਸਸ ਹੈ ਉਹ ਸਿਰਫ ਇੰਡੀਆ ਦੇ ਵਿੱਚ ਹੈ ਕਿ ਜਿਹੜੀ ਸੈਂਟਰਲ ਗਵਰਨਮੈਂਟ ਨੂੰ 150 ਚ ਮਿਲੇਗੀ ਤੇ ਪ੍ਰਾਈਵੇਟ ਪਲੇਅਰ ਨੂੰ 1200 ਰੁਪਏ ਤੱਕ ਮਿਲੇਗੀ ਇਹ ਦੁਨੀਆ 'ਚ ਕਿਤੇ ਨਹੀਂ ਹੋਇਆ ਇੱਕ ਜਿਹੜਾ ਮੈਂ ਹੋਰ ਪੁਆਇੰਟ ਕਹਿਣਾ ਚਾਹੁੰਦਾ ਫਾਈਜ਼ਰ ਨੇ ਕਿਹਾ ਕਿ ਅਸੀਂ ਸਿਰਫ ਤੇ ਸਿਰਫ ਫੈਡਰਲ ਗਵਰਨਮੈਂਟ ਨਾਲ ਡੀਲ ਕਰਦੇ ਹਾਂ ਇਹਨਾਂ ਨੇ ਸਟੇਟ ਗਵਰਨਮੈਂਟ ਨੂੰ ਕੀ ਸੋਚ ਕੇ ਮਜਬੂਰ ਕੀਤਾ ਕਿ ਉਹ ਗਲੋਬਲ ਟੈਂਡਰ ਕਰਨ ਜਦੋਂ ਇਹ ਪਤਾ ਸੀਗਾ ਕਿ ਕੋਈ ਵੀ ਕੰਪਨੀ ਕਿਸੇ ਵੀ ਸਟੇਟ ਗਵਰਨਮੈਂਟ ਨੂੰ ਵੈਕਸੀਨ ਸਪਲਾਈ ਨਹੀਂ ਕਰ ਸਕਦੀ ਕਿਉਂਕਿ ਸਾਰੀਆਂ ਰੈਗੂਲੇਟਰ ਜਿੰਨੀਆਂ ਵੀ ਬਾਡੀਜ਼ ਹੈਗੀਆਂ ਉਹ ਸਾਰੀ ਦੀਆਂ ਸਾਰੀਆਂ ਸੈਂਟਰ ਗਵਰਨਮੈਂਟ ਕੋਲੇ ਹੈਗੀਆਂ ਸੋ ਸੈਂਟਰ ਗਵਰਨਮੈਂਟ ਨੇ ਜਾਣ ਬੁੱਝ ਕੇ ਗਵਰਨਮੈਂਟ ਦਾ ਕੰਮ ਹੁੰਦਾ ਕਿ ਉਹਨਾਂ ਨੇ ਪਲੈਨਿੰਗ ਕਰਨੀ ਹੈ ਔਰ ਐਂਟੀਸਪੇਟ ਕਰਨੀ ਆ ਜਿਵੇਂ ਬਲੈਕ ਫੰਗਸ ਦੀ ਵੀ ਗੱਲ ਕਰ ਲਓ ਜਾਂ ਵੈਕਸੀਨੇਸ਼ਨ ਦੀ ਵੀ ਗੱਲ ਕਰ ਲਓ ਬੇਜਰ ਸਵਾਰੀਆ ਸਾਹਿਬ ਡਾਕਟਰ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਕਿ ਕਰੰਟ ਜੋ ਸਾਡਾ ਰੇਟ ਹੈ ਸਾਨੂੰ 3 ਸਾਲ ਲੱਗਣਗੇ ਆਪਣੀ ਪੋਪੂਲੇਸ਼ਨ ਨੂੰ ਵੈਕਸੀਨੇਟ ਕਰਨ ਲਈ ਸੋ ਉਸ ਤੋਂ ਪਹਿਲਾਂ ਡਿਜ਼ਾਸਟਰ ਹੋ ਕੇ ਲੱਖਾਂ ਬੰਦੇ ਮਰ ਕੇ ਜਿਹੜੀ ਹਰਡ ਇਮਿਊਨਿਟੀ ਆ ਉਹ ਡਿਜ਼ਾਸਟਰਸ ਵੇ ਨਾਲ ਆਏਗੀ ਜੋ ਕਿ ਵੈਕਸੀਨੇਸ਼ਨ ਨਾਲ ਆਉਣੀ ਚਾਹੀਦੀ ਸੀ ਸਾਨੂੰ 200 ਕਰੋੜ ਡੋਜ਼ਸ ਦੇ ਆਰਡਰ ਕਰਨੇ ਚਾਹੀਦੇ ਸੀ ਗਵਰਨਮੈਂਟ ਹੈਜ਼ ਫੇਲਡ ਐਟ ਆਲ ਲੈਵਲਸ ਟੂ ਪਲੇਸ ਦਾ ਆਰਡਰ ਟੂ ਐਂਟਰ ਇਨਟੂ ਨੈਗੋਸ਼ੀਏਸ਼ਨ ਟੂ ਮੇਕ ਰਾਈਟ ਇਨਵੈਸਟਮੈਂਟਸ ਇਨ ਦਾ ਮੈਨੂਫੈਕਚਰਰਸ ਮੈਂ ਥੋੜਾ ਬ੍ਰੇਕ ਲੈ ਲਵਾਂ ਡਾਟਾ ਬਲਵੀਰ ਜਿਹੜਾ ਇੰਡੀਆ ਦਾ ਬੈਸਟ ਹੈ ਉਹਨੇ ਯੂਨਾਈਟਿਡ ਨੇਸ਼ਨਸ ਕਿਹਾ ਕਿ ਜਿੰਨੀ ਵੈਕਸੀਨ ਅਸੀਂ ਇੰਡੀਆ 'ਚ ਲਾਈ ਹੈ ਉਸ ਤੋਂ ਬਾਅਦ ਅਸੀਂ ਬਾਹਰ ਭੇਜੀ ਹੈ ਹੁਣ ਬਾਹਰ ਭੇਜੀ ਹੈ ਉਹ ਇਸ ਤਰ੍ਹਾਂ ਪ੍ਰੋਜੈਕਟ ਕਰਦੇ ਆ ਕਿ ਅਸੀਂ ਵੈਕਸੀਨ ਗੁਰੂ ਹਾਂ ਉਹ ਇਹਨਾਂ ਨੇ ਕਿਉਂ ਭੇਜੀ ਹੈ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਉੱਥੇ ਦੀਆਂ ਫੈਡਰਲ ਗਵਰਨਮੈਂਟ ਸੀਗੀਆਂ ਉਹਨਾਂ ਨੇ ਸਾਡੀਆਂ ਕੰਪਨੀਆਂ 'ਚ ਇਨਵੈਸਟ ਕੀਤਾ ਹੋਇਆ ਸੀਗਾ ਸੋ ਆਵਰ ਕੰਪਨੀ ਸੈਡ ਪ੍ਰਾਈਵੇਟ ਠੀਕ ਹੈ ਮੈਂ ਥੋੜਾ ਬ੍ਰੇਕ ਲੈ ਕੇ ਸਰਵਾਪ ਕਰ ਰਿਹਾ ਇਨਕਲੂਡਿੰਗ ਆਮ ਵੈਰੀ ਸੌਰੀ ਟੂ ਸੇ ਇੱਕ ਡਾਕਟਰ ਹੋਣ ਦੇ ਬਾਵਜੂਦ ਚਾਹੇ ਉਹ ਡਾਕਟਰ ਹਰਸ਼ਵਰਧਨ ਜਾਂ ਮੇਰੇ ਜਿਹੜੇ ਕਲੀਗ ਇੱਥੇ ਬੈਠੇ ਹੋਏ ਆ ਦੇ ਆਰ ਮਿਸ ਰਿਪਰੈਜ਼ੈਂਟਿੰਗ ਦਾ ਠੀਕ ਹੈ ਡਾਕਟਰ ਬਲੀ ਵਾਪਸ ਆ ਰਿਹਾ ਸਰ ਵਾਪਸ ਆ ਰਿਹਾ ਸਰ ਇੱਕ ਥੋੜਾ ਬ੍ਰੇਕ ਲੈ ਲੈਂਦੇ ਸਰ ਡਾਕਟਰ ਸਨਵਾਰੀ ਇੱਕ ਮਿੰਟ ਪਲੀਜ਼ ਸਰ ਇੱਕ ਮਿੰਟ ਪਲੀਜ਼ ਸਰ ਇੱਕ ਥੋੜਾ ਬ੍ਰੇਕ ਲੈ ਕੇ ਵਾਪਸ ਆਵਾਂਗੇ ਵੈਕਸੀਨੇਸ਼ਨ ਕਿੱਥੇ ਖੜਾ ਨੇਸ਼ਨ ਸਾਡਾ ਸਵਾਲ ਇਹੀ ਹੈ ਇੱਕ ਵਾਰ ਫਿਰ ਤੁਹਾਡਾ ਸਵਾਲ ਕਰਦੇ ਹਾਂ ਵੈਕਸੀਨੇਸ਼ਨ 'ਚ ਕਿੱਥੇ ਖੜਾ ਨੇਸ਼ਨ ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ ਕਿ ਵੈਕਸੀਨੇਸ਼ਨ ਦੀ ਮਾਰਾਮਾਰੀ ਵਿਚਾਲੇ ਦੁਨੀਆ ਦੇ ਮੁਕਾਬਲੇ ਭਾਰਤ ਦਾਵਿਆਂ 'ਚ ਕਿੰਨਾ ਦਮ ਹੈ ਡਾਕਟਰ ਪਹਿਲਾ ਗਰਗ ਵੈਸੇ ਤਾਂ ਸਾਰੇ ਅੰਕੜੇ ਤੁਹਾਡੇ ਕੋਲ ਹੁੰਦੇ ਆ ਸਰ ਇਹ ਅੰਕੜੇ ਇੱਥੇ ਵੀ ਚੱਲਦੇ ਪਏ ਆ ਸਾਡੇ ਵਾਲਿਆਂ ਨੇ ਦਾਅਵਾ ਇਹ ਕੀਤਾ ਕਿ ਅਸੀਂ ਜਿਹੜਾ ਕੰਮ ਅਮਰੀਕਾ ਨੇ 124 ਦਿਨਾਂ 'ਚ ਕੀਤਾ ਅਸੀਂ 130 ਦਿਨ 'ਚ ਕਰਤਾ ਡਾਕਟਰ ਗਰਗ ਸਵਾਲ ਇਹ ਹੈਗਾ ਆ ਤਿੰਨੇ ਤੁਹਾਡੇ ਕੋਲ ਡਾਕਟਰ ਵੀ ਬੈਠੇ ਆ ਨਾਲ ਤੁਹਾਡੇ ਬਰਾਬਰ ਦੇ ਤਿੰਨੇ ਪੋਲੀਟੀਸ਼ੀਅਨ ਵੀ ਹੈ ਇੱਕ ਇਹ ਨੈਸ਼ਨਲ ਪਾਲਿਸੀ ਉਹ ਵਧੀਆ ਦੱਸਦੇ ਪਏ ਨੈਸ਼ਨਲ ਪਾਲਿਸੀ ਤੇ ਸਵਾਲ ਖੜੇ ਕਰਦੇ ਪਏ ਡਾਕਟਰ ਗਰਗ ਅਸੀਂ ਕਿੱਥੇ ਖੜੇ ਆ ਸਰ ਦੇਖੋ ਕਿਪੀ ਜੀ ਜਿਹੜੇ ਫੈਕਟਸ ਦੱਸੇ ਨੇ ਸਾਰਿਆਂ ਨੇ ਆਪਦੇ ਆਲਮੋਸਟ ਠੀਕ ਹੀ ਦੱਸੇ ਨੇ ਪਰ ਐਕਸਪਲੇਨੇਸ਼ਨ ਆਪਦੀ ਹੈ ਸਨਵਾਰੀਆ ਸਾਹਿਬ ਨੇ ਕਿਹਾ ਅਸੀਂ 25 ਲੱਖ ਡੋਜ਼ ਰੋਜ਼ ਦੀਆਂ ਲਾਣੀਆਂ ਸ਼ੁਰੂ ਕਰ ਦਿਆਂਗੇ ਇਹਨੂੰ ਮੰਨ ਲਈਏ ਗੱਲ ਨੂੰ ਵੀ ਹਾਂ ਇਹ ਲਾ ਦੇਣਗੇ ਤਾਂ ਵੀ ਜੇ ਅਸੀਂ 10 ਸਾਲ ਤੋਂ ਘੱਟਦੀ ਪਾਪੂਲੇਸ਼ਨ ਨੂੰ ਨਾ ਵੀ ਲਾਉਣਾ ਹੋਵੇ ਤਾਂ ਵੀ ਸਾਨੂੰ 120 ਕਰੋੜ ਦੀ ਆਬਾਦੀ ਨੂੰ ਲਾਉਣੇ ਪੈਣਗੇ ਅਤੇ ਉਹਦੇ ਵਿੱਚ ਸਾਡੇ ਜੇ ਅਸੀਂ ਉਹਨੂੰ ਪ੍ਰੈਕਟੀਕਲੀ ਗਿਣੀਏ ਤਾਂ 480 ਦਿਨ ਚਾਹੀਦੇ ਨੇ ਵਿੱਚੋਂ ਜਿਹੜੀ 20 ਕਰੋੜ ਡੋਜ਼ ਲੱਗ ਗਈ ਆ 480 ਦਿਨ ਜਿਹੜੇ ਨੇ ਉਹ ਸਿੰਗਲ ਡੋਜ਼ ਵਾਸਤੇ ਚਾਹੀਦੇ ਨੇ ਅਸੀਂ 2 ਡੋਜ਼ ਲਾਣੀਆਂ ਨੇ ਇਸ ਕਰਕੇ ਉਹ 960 ਦਿਨ ਹੋ ਗਏ 960 ਦਿਨਾਂ ਤੋਂ ਜੇ ਮੈਂ 20 ਚੌਕਾ 80 ਜਿਹੜੇ ਅਸੀਂ ਲਾ ਚੁੱਕੇ ਹਾਂ 80 ਦਿਨ ਕੱਢਦਾ ਤਾਂ ਵੀ ਸਾਨੂੰ 880 ਦਿਨ ਹੋਰ ਚਾਹੀਦੇ ਇਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਮੈਂ ਕੋਈ ਆਪਦੇ ਕੋਲੋਂ ਨਹੀਂ ਕੁਛ ਕਹਿ ਰਿਹਾ ਇਹ ਸਾਰੇ ਫੈਕਟਸ ਨੇ ਠੀਕ ਹੈ 20 ਕਰੋੜ ਡੋਜ਼ ਲੱਗ ਚੁੱਕੀ ਆ ਬਲਕਿ ਅਤੇ 21-21 ਕਰੋੜ ਟੋਟਲ ਡੋਜ਼ ਸਪਲਾਈ ਹੋ ਚੁੱਕੀ ਹੈ ਸਟੇਟਾਂ ਨੂੰ ਇੱਕ ਤਾਂ ਇਹ ਗੱਲ ਹੈ ਇਹਨੂੰ ਧਿਆਨ ਨਾਲ ਰੱਖਣ ਦੀ ਲੋੜ ਹੈ ਦੂਜਾ ਸਾਨੂੰ ਇਸ ਕਰਕੇ ਸਾਨੂੰ ਦੇਖਣਾ ਪਏਗਾ ਦੂਜਾ ਜਦ ਅਸੀਂ ਕੰਪੇਅਰ ਕਰਦੇ ਹਾਂ ਜੇ ਕੋਈ ਇੱਕ 50 ਨੰਬਰ ਦਾ ਪੇਪਰ ਹੋਵੇ
सच्चे बच्चे दे 40 नंबर आ जाण, दूजे दे 100 चो आ जाण, कहो भी 40 ते वो कहे देखो जी बराबर नंबर ने, ऐ नहीं हुंदा। हुंदा जिहड़ी असीं स्टैटिस्टिक्स नूं कैलकुलेट करदे आ किसे बेसिस ते करदे आ। सो जे इस तरह असीं कहना है फिर तां दुनिया चो असीं अग्गे ही अग्गे आ, क्योंकि दुनिया दे विच तां इन्ने डोज़ ही नहीं लगणियां। नहीं फिर डाटा कर माफ करना सर, थोड़े दिनां नूं फिर असीं वैक्सीनेशन नूं जी विश्व गुरु कहण लपांगे आपदे आप नूं। नहीं नहीं वो कही रहा सी, वो कही रहा सी तां टीका उत्सव शुरू करता सी जिद्दे सारे लाशां दे ढेर लग रहे सी। वो गल छड्डिए, 4000 तों वध रोज मौत हो रही है, वो गल ते मैं जे नहीं जा रहा। दूजा पार्ट जिहड़ा हैगा वो ये है भी जिहड़ियां सियासी पार्टियां भी ने उन्होंने इत्थे असैंबली दा सैशन होया पंजाब दा, सारियां पार्टियां दे नुमाइंदे सीगे उहदे च, इदां ही केंद्र दे विच होए ने, उन्होंने भी हुण सामने जद आ गई उदों उह केंद्र सरकार नूं क्रिटिसाइज कर रहे ने। वो पहला इन्होंने एक साल इस गल के उत्ते किन्ना जोर ला के किन्ने मेमोरेंडम दिते, किन्ने इन्होंने वट्सएप के उत्ते पाया जा सोशल मीडिया च कि जी आ कर नहीं रही सरकार, ये ऑक्सीजन का प्रबंध नहीं कर रही। कागजा च बहुत कुछ चलता रहा है पर पोलीटल पार्टिया के तौर पर जे ऑक्सीजन का प्रबंध नहीं सी, जे वैक्सीन का प्रबंध नहीं सी, जे बेच रही थी केंद्र सरकार, तो इन्हों दसना चाहिए सी। सो असी पॉलिटिक्स तो बगैर तो हैल्थ चल ही नहीं सकती, पर असी यही पॉलिटिक्स ना करिए जी लोगों कन्फ्यूज करे। हुण मैं तीजी गल कहना, तीजी गल यह है भी असी तो वैक्सीन नू भी डिस्क्रिमीनेशन का मुद्दा बनाता। आ मेरे सामने फैक्ट पए ने, 16 मई तक जिहड़ा वैक्सीन वंडिया गया है, तुसी मन्नोगे हरियाणा की आबादी 2.53 पिछली सेंसस की लई है इन्होंने जिहड़ा डिस्ट्रीब्यूशन वेले, उन्हूं भेजा 49 लाख डोज। सर उत्तराखंड भी जोड़ लिया, पंजाब की आबादी 2.77 नहीं पुरानी 11 लई आबादी। अच्छा ठीक, पुराने पंजाब की आबादी 2.77 उन्होंने भेजा 41 लाख डोज, तो उत्तराखंड की आबादी 1 करोड़ उन्होंने भेजी है 26 लाख डोज, जे एंड के की आबादी 1.33 करोड़ वो हुंदी है उदों की घट है, तो उन्होंने भेजी है 28 लाख डोज। चंडीगढ़ की आबादी 10.6 है जी, तो उसनों जिन्हें डोजेज ने हिमाचल की आबादी 68 लाख है, उन्होंने भेजिया ने 20 लाख डोजेस। सो जे 20, 22, 26, 28 डोजेस असी आले दल दी स्टेटां मैं कंपेयर कर रहा, मैं किसी होर दूर नहीं जा रहा। दिल्ली दे विच एक बड़ी वड्डी संस्था है जिन्हें कैलकुलेट कर किवें टीका देना चाहिए, उहदे विच जिन्हां अपोजिशन रूल्ड स्टेट्स ने उन्हां दा इंडैक्स जे आपां मान लईए भी 100 टीका देना सी, किसी नूं 40, किसी नूं 70, किसी नूं 80, किसी नूं 90, जिवें पंजाब नूं 70 दित्ते ने, दिल्ली नूं दित्ते ने 56, ते महाराष्ट्र नूं दित्ते ने 57 के 54। ठीक है, सो जे तुसीं इन्ना ज़्यादा उन्हें सारे फैक्टर काउंट करे ने, डेथ किन्नी हो रही है, केस किन्ने आ रहे हैं, डेली केस किन्ने आ रहे हैं, इहदे नाल जद असीं कैलकुलेशन करदे हां तां जिहड़ियां अपोजिशन रूल्ड स्टेट्स ने किते ना किते, ऐ नहीं भी सारियां पर किते ना किते, जब असी टोटल स्टेटा नूं लवांगे, टोटल यूनियन टेरिटरीज नूं लवांगे, तां उन्हां नाल डिस्क्रिमिनेशन हुई है डिस्ट्रीब्यूशन वैक्सीन। एक गल मैं होर कह के आपदी गल खत्म करांगा, पंजाब दे प्रति बड़ा ही रौला पाया गया, बड़ा ही कहा गया कि जी पंजाब ने वैक्सीन वेस्ट बहुत करता। पंजाब की जिहड़ी वेस्टेज है वह 5 पॉइंट समथिंग है, तो हरियाणे की 6 पॉइंट समथिंग है, साढ़े नाल का गुआढ़ी स्टेट है। मैं कोई ऐ नहीं करता, यानी कि तुम आइसोलेट एक स्टेट को करना शुरू कर दो भी इन्होंने आ करता जी, उन्होंने आ करता हूँ इन्होंने। सो केंद्र का फर्ज बनता है। एक लास्ट गल होर कहनी है मैं, जी डॉक्टर बलबीर सिंह ने रेज करी है, अज तक EPI नैशनल इम्यूनाइजेशन प्रोग्राम, इम्यूनाइजेशन प्रोग्राम ऑफ इंडिया, अज तक वैक्सीन कदे किसी स्टेट को नहीं खरीदनी पई, कदे कुछ नहीं करना पाया, सारी उत्ते सेंटर हुंदा है। यह पहली बार है क्योंकि असी तां नवें रास्ते ढूंढ रहे हां, असी तां नवीं पैड़ां पा रहे हां, असी पुराना सारा कुछ ढाउणा है। सो किसे दुनिया दे विच नहीं भी केंद्र सरकारां ना खरीदण, इन्हां ने स्टेटां वास्ते भी दुगना पा करता आपदे नूं, जे तुहानूं 150 मिलदा है, जे तुसीं पैसे देने ने 150 दे रेट ते लै लो, खरीदो सारी वैक्सीन, तुसीं स्टेटां उन्हों लाओ करता भी 300 नूं वेचो, तुसीं इंपोर्टेंट 1000 करोड़ रुपया ਇਹ ਕਾਰਪੋਰੇਸ਼ਨ ਨੂੰ ਮੁਨਾਫੇ ਦਾ ਦੇ ਦਿੰਦਾ ਬਿਮਾਰੀ 'ਤੇ, ਬਿਮਾਰੀ 'ਚ ਮੁਨਾਫਾ ਇੱਡਾ ਵੱਡਾ, ਵਾਧੂ ਮੁਨਾਫਾ ਹੈ। ਠੀਕ ਹੈ, ਬੜਾ ਇੰਪੋਰਟੈਂਟ ਡਾਟਾ ਤੁਸੀਂ ਸਰ, ਡਾਟਾ ਸੁਨਵਾਰੀਆ ਸਰ, ਇਹਦੇ ਵਿੱਚ ਵੀ ਡਿਸਕ੍ਰਿਮੀਨੇਸ਼ਨ ਸਰ, ਸਰ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਸਰ ਅੱਗੇ, ਜੇ ਮੈਂ ਅਗਲਾ ਸਵਾਲ ਕਰਾਂ ਸਰ, 5 ਸਟੇਟਾਂ ਵਿੱਚ ਇਹਦੇ ਬਾਅਦ ਇਲੈਕਸ਼ਨ ਹੈਗੀਆਂ ਸਰ, ਉਹਨਾਂ ਨੂੰ ਤਾਂ ਪਿਓਰਲੀ ਵੈਕਸੀਨੇਸ਼ਨ ਕਰ ਦਿਓ ਸਰ ਇਲੈਕਸ਼ਨ ਤੋਂ ਪਹਿਲਾਂ, ਜੇ ਸਰ ਤੁਸੀਂ ਸਿਰਫ ਇਲੈਕਸ਼ਨ ਨੂੰ ਦੇਖ ਕੇ ਕਰਨਾ, ਜੇ ਆਪੋਜੀਸ਼ਨ ਨੂੰ ਦੇਖ ਕੇ ਕਰਨਾ। ਡਾਕਟਰ ਸੁਨਵਾਰੀਆ ਮੈਂ ਸਰ ਯੂਪੀ ਤੋਂ ਸ਼ੁਰੂ ਕਰ ਲੈਣਾ, ਯੂਪੀ ਨੂੰ ਕੰਪਲੀਟ ਵੈਕਸੀਨੇਸ਼ਨ ਦਾ ਸਰ ਟਾਰਗੇਟ ਦੱਸ ਦਿਓ, ਕਦੋਂ ਯੂਪੀ ਵਿੱਚ ਵੈਕਸੀਨੇਸ਼ਨ ਹੋ ਜੂ ਕੰਪਲੀਟ, ਮੈਂ ਸਟੇਟ ਵਾਈਜ਼ ਚੱਲ ਪੈਣਾ ਸਰ। ਡਾਕਟਰ ਸੁਨਵਾਰੀਆ
केपी जी मैंने सबसे पहले जब डिबेट शुरू हुई सी, डिस्कशन शुरू हुआ सी, मैं उम्मीद कर रहा सी कि आज इस डिबेट में पॉलिटिक्स नहीं होएगी, पर मेरी बहन मालती जी ने तो आज कसम खा के आई सी कि मैं आज तो पूरी पूरी पॉलिटिक्स ही खेल लूंगा। नहीं नहीं डॉक्टर साहब, ये वो नहीं है, डॉक्टर मालती हेल्थ का सवाल है। सुनो, सब की हेल्थ का सवाल है डॉक्टर साहब। मैं आ रहा, डॉक्टर मालती आ रहे हैं, आप सुन रहे से। अब देखिए, मैं ये कहना चाहता कि इन्हां दी पार्टी ने सबसे पहले जैसी नेशनल वैक्सीनेशन शुरू किया सी, सबसे पहले इन्होंने कहा सी कि ये तो मोदी वैक्सीन आई हुई है, असी तो लगवावांगे ही नहीं। ये कहंदी है कि जी डॉक्टर कोई कमेटी नहीं बनाई। आप मालती जी, आपने अपने स्टेट विच कमेटी बनाई है जिहड़ा कोविड दे विच हो रहा है। पिछली बार डिबेट में असी थे और कुछ भी नहीं कुछ कर पा रही तुहाडी। तो कहने का मतलब है जिहड़ा वैक्सीनेशन है केपी जी, ये दोनों स्टेट्स और सेंटर सब ने मिलके करना होता है। उन स्टेट किथे कोऑपरेट नहीं कर रहा, स्टेट दा तरले कड्डी जांदी तुहाडी सनवारिया साहब, स्टेट दा तरले कड्डी जांदी है। मैं कुछ कहना चाह रही है, मैं आ रहा डॉक्टर मालती, डॉक्टर मालती एक मिनट प्लीज। नहीं सुनिए, 1.1 डॉक्टर मालती आ रहे हैं, वैक्सीन स्टेट के पास रखी है, देयर इज कोई डिस्क्रिमिनेशन नहीं है। ठीक है ठीक है डॉक्टर सनवारिया, डॉक्टर सनवारिया, डॉक्टर सनवारिया, तुहानू पंजाब दी अज दे हालात पता है, 18 प्लस वास्ते वैक्सीनेशन नहीं हैगी पंजाब कोले, हाथ खड़े करते सेहत मंत्री ने। मैं ये कह रहा हूं कि इन्हां दे कोल 1.8 करोड़, देखो असी जदों शुरू कीता से वैक्सीन है ते ए डिस्क्रिमिनेशन नहीं, पहले हेल्थ वर्कर नु लाया सी, फ्रंट वर्कर नु लाया सी, हुण 18 दा आपा पॉइंट ते नहीं आ रहे, आपा पॉइंट ते नहीं आ रहे डॉक्टर सुनवारिया। हां डॉक्टर मालती बोलो फटाफट, मैं आ रहा हूं डॉक्टर सुनवारिया, आऊंगा सर, डॉक्टर सुनवारिया आऊंगा सर, आऊंगा प्लीज डॉक्टर मालती। मैं डॉक्टर साहब, मेजर साहब एक गल कहना चाहनी है। पहला तो तुसी जेड़ी मेरे ते ये गल कीती है ना कि मैं पॉलिटिकल है, नो नेवर, मैं अगर साड़े किसी भी पार्टी दा फॉल्ट होएगा, आई विल डेफिनेटली कम एंड आई विल बी स्ट्रेट फॉरवर्ड टू से एनीथिंग। पर सर बिल्कुल गल ठीक है जेड़ी तुसी गल कही है ना जी, कि ये नेशनल लेवल ते रणनीति बनाई गई और असी क्या कि असी नहीं लगवानी। मैं इसके बारे तुहानूं ये कहना चाहनी है कि तुसी दसो, अजे परसों दी गल है, केजरीवाल जी चीफ मिनिस्टर ने जदों उन्हां नूं कहा गया कि अपनी सेंटर दी गवर्नमेंट ने कहा कि अपना अपना अरेंजमेंट करो, तां तुसीं दसो एक कोई ठीक गल है? ये गल बिल्कुल ठीक नहीं है। ये तो नैशनल लैवल ते ही सारा कुछ होना चाहिए सी। तुसीं देखो, ये भी गल बिल्कुल मैनू नहीं ठीक लगी जिहड़ी कि मतलब कि कही गई कि भी असी इन्ने परसेंट असी वैक्सीनेशन इंडिया च हो गई। मैं ये तुहानूं दसना चाहनी हाँ कि जिहड़ी एक डोज है ना, ਉਹ ਸਿਰਫ 5-6 crores ਨੂੰ ਹੀ ਲੱਗੀ ਹੈ, ਅਜੇ ਉਹਨਾਂ ਦੀ ਸੈਕਿੰਡ ਡੋਜ਼ ਪਈ ਹੈ। ਜਿਹੜੀਆਂ ਦੋ ਡੋਜ਼ਿਸ ਹੈ ਨਾ, ਉਹ 14-15 crore ਨੂੰ ਲੱਗੀਆਂ ਜੀ, ਬਾਕੀ ਅਜੇ 13 ਔਰ ਐਗਜ਼ੈਕਟ ਤੁਸੀਂ ਕਹਿ ਲਓ 13% ਹੀ ਅਜੇ ਆਪਾਂ ਕੰਪਲੀਟ ਹੋਏ ਹੈ। ਔਰ ਜਿਵੇਂ ਡਾਕਟਰ ਗਰਗ ਨੇ ਸਾਰੀ ਗੱਲ ਤੁਹਾਨੂੰ ਕੈਲਕੂਲੇਟ ਕਰਕੇ ਦੱਸੀ ਕਿ ਇਟ ਵਿਲ ਟੇਕ 4 years ਕਿ ਆਪਣੀ ਜਿਹੜੀ ਸਾਰੀ ਪਾਪੂਲੇਸ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਕਮ ਸੇ ਕਮ ਮਿਨੀਮਮ ਲੱਗੇਗਾ। और डॉक्टर साहब एक चीज होर भी कहनी है, तुसी कहने ना कि कमेटी नहीं बनी या वो नहीं बनी, पंजाब दे विच जेड़ी इलिटरेसी है वो पंजाब विच इतनी ज्यादा नहीं। मैं पहला भी इस गल ते जिक्र किया कि बाबा रामदेव जी ने की किया है, डॉक्टर हर्षवर्धन जी ने की किया है, उन्होंने जाके कहा कि जेड़ी इहदी दवाई है ना जी, वो गौमूत्र ते दूसरा जी, और इस गल नूं उन्होंने कहा कि आईएमए दे डॉक्टर्स उपर, पूरी वायरल हुई है कि केड़ा प्यो दा पुत्र मेनू आके फड़ लूगा, आके मेनू जेल भेज दूगा, किसी हिम्मत की मोदी साहब ने साडे रिस्पेक्टेबल प्राइम मिनिस्टर ने किसान जंग चल रही है, किसान का धरना चल रहा है पिछले 6 महीनों तो, मोदी साहब नू नहीं चाहिए कि उन्हां दी प्रॉब्लम नू सॉल्व करके काले तिना कनाले कानून नू रद्द नहीं कर सकते। चलो मैं एक छोटा ब्रेक ले लवा, एक छोटा ब्रेक लेके वापस आ रहे हैं डॉक्टर मालती, डॉक्टर सुनवारिया वापस आ रहे हैं, डॉक्टर बलबीर तो भी टेक लेना,
वैक्सीनेशन के मामले में असं दुनिया में कितने खड़े हैं, सवाल साढ़े अगे पिया है जो जो गल साल आ जाए उन नीति आयोग के वे वे दावे भी साढ़े सामने पे आ इन दावे दम कि है इस भी गल होनी चाहिए। डॉक्टर गर्ग तो वापस आके सवाल होगा जरूर। वैक्सीनेशन कितने खड़ा नेशन वड्डा सवाल असी को पुछ रहे हैं, वड्डा सवाल असी यह पुछ रहे हैं वैक्सीनेशन की मारामारी चले दुनिया के मुकाबले भारत के दावे कि दम है। डॉक्टर बलबीर, नीति आयोग ने बड़ा वड्डा दावा किया कि असी बहुत जल्दी सब कुछ सैट करा। डॉक्टर वी के पॉल ने कहा कि एक दिन में एक करोड़ खुराक देने की असं तैयारी कर रहे हैं, कुछ हफ्तों में संभव कर लवेंगे, इन मतलब साल की बजाय सानू दिनों में आ जाना चाहिए। डॉक्टर बलबीर बहुत पहले आ जाना चाहिए जी, इन सवा साल हो गया, डेढ़ साल होना चाह रहा है तो बहुत पहला आ जाना चाहिए सी। मैं डॉक्टर साबिया नूं बेनती करूंगा कि ये घट्टो घट इन्नी गल जरूर इफेक्टिवली, क्योंकि उन्होंने मैडिकल सैल नाल रिलेटेड होणगे, कि जिहड़ी वैक्सीन की एक्विजिशन है वह फैडरल गवर्नमेंट ने करनी है, उन्होंने करनी चाहिए और थ्रू आउट द वर्ल्ड करनी चाहिए है और विदाउट एनी जिहड़ा टाइम वेस्ट कीते तों करनी चाहिए है। इन्हां दी गवर्नमेंट इन्हां दी फाइनेंस मिनिस्टर बिहार की इलेक्शन दे विच अपने मैनीफेस्टो च लिखा कि असीं प्रायोरिटी के उत्ते थोड़ी वैक्सीनेशन करांगे, की उन्हां दी वैक्सीनेशन हो गई उत्ते, मतलब एक इवन तुसी वैक्सीन नूं एक ऐसे वोट कैचिंग डिवाइस यूज कर रहे हो बंगाल दे विच इन्होंने कहा। सो इस करके इन्हां नूं राजनीति ये खुद कर रहे हैं, वैक्सीन दी एक्विजिशन जिहड़ी हैगी आ ओह नेशनल लेवल ते फैडरल गवर्नमेंट ही कर सकदी आ, उन्हां नूं करनी चाहीदी। जिहड़ी गल तुसी कह रहे हो, जिहड़ी गल तुसी कह रहे हो कि फैडरल लेवल ते नेशनल गवर्नमेंट नूं करना चाहीदा, डाटा बिलीव जिवें तुहाडे इत्थे पंजाब ने चिट्ठियां लिखियां कंपनियां नाल सीधी गल कीती है ते इवें दिल्ली सरकार ने भी कीती है, होर सूबियां ने भी कीती है, सर फिर ये पॉलिटिक्स ही टोटली, इहनूं मैं पॉलिटिक्स मन्ना की मन्ना सर? इहनूं तुसी इहनूं घटिया किस्म दी राजनीति कह लो सेंटर गवर्नमेंट दी, कि पहला तो तुसी सारा कुछ लॉकडाउन तो लैके नहीं नहीं सर, मेरा सवाल है डॉक्टर बलबीर, स्टेट गवर्नमेंट ने आपदे पद्धर ते इंटरनेशनल लेवल ते कंपनीज नाल गलबात की है, उतो चिट्ठियां आईया भी अभी तुहाडे नाल एग्रीमेंट ही नहीं कर सकते, अभी तुहानू डायरेक्ट वैक्सीन नहीं दे सकते, कि ये पॉलिटिक्स होई की होया? डॉक्टर बलबीर नहीं पॉलिटिक्स की थी, जो उन्होंने स्टेट्स नूं कहता कि तुसी अपना बंदोबस्त आप करो, उन्होंने हाथ पैर मारने शुरू करते, चाहे चाहे असी पंजाब दे विच विरोधी धिर है जां दिल्ली विच साडी सरकार है जां बंगाल दी गवर्नमेंट है जां जिहड़ियां अपोजिशन रूल स्टेट्स हैगियां, ਉਹ ਡਾਕਟਰ ਪਿਆਰੇਲਾਲ ਗਰਗ ਨੇ ਤੁਹਾਨੂੰ ਜ਼ਿਆਦਾ ਡਿਟੇਲ ਦੇ ਵਿੱਚ, ਸਭ ਤੋਂ ਵਰਸਟ ਇਫੈਕਟਡ ਜਿਹੜਾ ਸੂਬਾ ਸੀਗਾ ਉਹ ਮੱਧ ਆਪਣਾ ਮਹਾਰਾਸ਼ਟਰ ਸੀਗਾ, ਲੇਕਿਨ ਸਭ ਤੋਂ ਵੈਕਸੀਨ ਗਈ ਹੈ ਮੱਧ ਪ੍ਰਦੇਸ਼ ਨੂੰ। ਸੋ ਜਿਹੜੀ ਇਹ ਡਿਸਕ੍ਰਿਮੀਨੇਸ਼ਨ ਹੈ ਇੱਕ ਬਹੁਤ ਘਟੀਆ ਕਿਸਮ ਦੀ, ਕਿ ਜਿੱਥੇ ਇਲੈਕਸ਼ਨ ਹੋਣੀ ਹੈ ਉੱਥੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਾਰੀ ਪਾਪੂਲੇਸ਼ਨ ਦੀ ਫ੍ਰੀ ਵੈਕਸੀਨੇਸ਼ਨ ਕਰਾਂਗੇ, ਤੁਸੀਂ ਉਹਦੇ ਵਿੱਚ ਵੀ ਡਿਸਕ੍ਰਿਮੀਨੇਸ਼ਨ ਕਰ ਰਹੇ ਹੋ। ਠੀਕ ਠੀਕ ਡਾਕਟਰ, ਮਾੜੀ ਗਵਰਨਮੈਂਟ ਪੂਰੀ ਦੁਨੀਆ ਦੇ ਵਿੱਚ ਨਹੀਂ ਮਿਲੇਗੀ ਤੁਹਾਨੂੰ, ਜਿਹੜੀ ਕਿ ਆਪਣੀ ਵੀ ਆਪਣੀ ਹੀ ਪੋਪੂਲੇਸ਼ਨ ਨੂੰ ਆਪਣੇ ਹੀ ਲੋਕਾਂ ਨੂੰ ਇਵਨ ਸਟੇਟ ਗਵਰਨਮੈਂਟ ਦੇ ਨਾਲ ਕੋਆਪਰੇਟ ਨਹੀਂ ਕਰਦੇ, ਜਿਹੜੇ ਇਹਨਾਂ ਡਿਫੈਕਟਿਵ ਇਹਨਾਂ ਦੇ ਹੈਗੇ ਵੈਂਟੀਲੇਟਰ ਉਹ ਤਾਂ ਇਹ ਸੈਂਟਰ ਦੇ ਵਿੱਚ ਅਕਵਾਇਰ ਕਰਕੇ ਭੇਜਣਗੇ ਕਿ ਸਟੇਟਸ ਨੂੰ ਭੇਜ ਦੇਣਗੇ ਤੇ ਉਹ ਭੁਗਤਣਗੇ, ਕਿਉਂਕਿ ਮੋਸਟ ਆਫ ਦੈਮ 60-70% ਯੂਜ਼ ਨਹੀਂ ਹੋ ਰਹੇ, ਵੈਕਸੀਨ ਇਹਨਾਂ ਨੇ ਅਕਵਾਇਰ ਕਰਨੀ ਸੀ ਉਹ ਇਹ ਨਹੀਂ ਕਰਨਗੇ, ਆਕਸੀਜਨ ਇਹਨਾਂ ਨੇ ਸਪਲਾਈ ਕਰਨੀ ਸੀ ਕਿਉਂਕਿ ਸਾਰੀ ਇਹਨਾਂ ਦੀ ਕੰਟਰੋਲਡ ਹੈ ਆਕਸੀਜਨ ਸਪਲਾਈ ਨਹੀਂ ਕਰਦੇ। ਡਾਟਾ ਬਲੂ ਪਹਿਲਾਂ ਐਂਟੀਵਾਇਰਲ ਡਰੱਗਸ ਨਹੀਂ ਮਿਲਦੀਆਂ ਸੀ, ਹੁਣ ਐਂਟੀਫੰਗਲ ਨਹੀਂ ਮਿਲਦੀਆਂ, ਡਾਟਾ ਬਲੂ ਮੈਡੀਸਨ, ਜਿਹੜੀ ਕੰਟਰੀ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਿੰਦੀ ਹੈ ਜਿੱਥੇ ਸਭ ਤੋਂ ਵੱਡੀ ਰੋਬਸਟ ਫਾਰਮਾ ਕੰਪਨੀ ਹੈ ਜਿਹੜੀ ਬਿਗੇਸਟ। ਠੀਕ ਹੈ ਡਾਟਾ ਬਲੂ ਸਰ, ਤੁਹਾਡਾ ਟੇਕ ਆ ਗਿਆ ਸਰ, ਤੁਹਾਡਾ ਟੇਕ ਆ ਗਿਆ ਸਰ। ਡਾਟਾ ਬਲੂ ਪਲੀਜ਼ ਸਰ, ਪਲੀਜ਼ ਸਰ ਰੁਕ ਜਾਓ। ਡਾਟਾ ਬਲੂ ਡਾਟਾ ਬਲੂ ਪਲੀਜ਼, ਕਿੰਨੇ ਬੈਠ ਹੈ ਕਮੈਂਟ ਸੈਕਟਰ? ਡਾਟਾ ਬਲੂ 20%। ਠੀਕ ਡਾਟਾ ਗਰਗ 20% ਸਰ, ਠੀਕ ਹੈ ਸਰ, ਡਾਟਾ ਬਲੂ ਵਾਪਸ ਆਉਂਗਾ ਸਰ, ਪਲੀਜ਼ ਸਰ ਰੁਕ ਜਾਓ। ਡਾਟਾ ਗਰਗ ਸਰ, ਸਟੇਟ ਗਵਰਨਮੈਂਟ ਨੇ ਆਪਦੇ ਪੱਧਰ ਤੇ ਸਰ ਚਿੱਠੀਆਂ ਲਿਖਤੀਆਂ, ਆਪਦੇ ਪੱਧਰ ਤੇ ਕਹਿਤਾ ਵੀ ਸਾਨੂੰ ਆਰਡਰ ਪਲੇਸ ਕਰ ਦਿਓ, ਇਹ ਸਟੇਟ ਗਵਰਨਮੈਂਟ ਨੂੰ ਪਤਾ ਸੀਗਾ ਇਹ ਸਾਰੀ ਪੋਲਿਟਿਕਸ ਹੈ ਜਾਂ ਸਟੇਟ ਗਵਰਨਮੈਂਟ ਪ੍ਰੈਸ਼ਰ ਬਿਲਟ ਅਪ ਕਰਨਾ ਚਾਹੁੰਦੀ ਸੀ ਸੈਂਟਰ ਤੇ, ਭਾਈ ਅਸੀਂ ਆਪਦੇ ਲੋਕਾਂ ਨੂੰ ਬਚਾਉਣਾ ਕੀ ਕਰੀਏ ਦੱਸੋ? ਦੇਖੋ ਕੇਪੀ ਜੀ, ਮੈਨੂੰ ਅਫਸੋਸ ਹੈ ਵੀ ਸਾਡਾ ਜਿਹੜਾ ਸਿਆਸਤਦਾਨ ਹੈ ਉਹ ਬੜੀ ਅੰਕੜਿਆਂ ਦੀ ਖੇਡ 'ਚ ਪੈ ਰਿਹਾ ਹੈ, ਜਦਕਿ ਉਹਨੂੰ ਪੈਣਾ ਚਾਹੀਦਾ ਸੀ ਪੋਲੀਟਿਕਸ ਦੀ ਖੇਡ 'ਚ, ਕਿ ਪੋਲੀਟਿਕਸ ਕੀ ਹੋਵੇ, ਪੋਲੀਟਿਕਸ ਹੈ ਹਰੇਕ ਨੂੰ ਵੈਕਸੀਨੇਸ਼ਨ ਲੱਗਣਾ ਚਾਹੀਦਾ, ਇੱਕ ਟਾਈਮ ਬਾਉਂਡ ਫਰੇਮਵਰਕ 'ਚ ਲੱਗਣਾ ਚਾਹੀਦਾ, ਅਤੇ ਉਹਨੂੰ ਕੇਂਦਰ ਖਰੀਦੇ ਅਤੇ ਸਾਰਿਆਂ ਨੂੰ ਦੇਵੇ, ਜੇ ਕੋਈ ਪੈਸਿਆਂ ਦੀ ਸ਼ੇਅਰਿੰਗ ਕਰਨੀ ਉਹਦਾ ਵੀ ਫੈਸਲਾ ਕਰਨ ਦੇ ਕਿ ਇੰਨੀ ਇੰਨੀ ਸ਼ੇਅਰਿੰਗ ਕਰਨੀ ਹੈ। ਇੱਕ ਬਾਜ਼ਾਰ ਦੋ ਭਾਅ ਤਾਂ ਅਸੀਂ ਬਚਪਨ ਤੋਂ ਸੁਣਦੇ ਹਾਂ ਵੀ ਦੋ ਨਹੀਂ ਹੋ ਸਕਦੇ, ਸਰਕਾਰ ਨੇ ਤਿੰਨ ਕਰਤੇ ਵੀ
ਕੇਂਦਰ ਨੂੰ 150 ਰੁਪਏ ਦਾ 150 ਸਟੇਟਾਂ ਨੂੰ 300 ਰੁਪਏ ਦਾ ਤੇ ਬਾਕੀ ਨੂੰ ਜਿੰਨੇ ਮਰਜ਼ੀ ਦਾ ਦੇ ਦਿਓ ਉਹ ਕੋਈ 600 ਦਾ ਵੇਚ ਕੋਈ 1200 ਦਾ ਕੋਈ 1000 ਦਾ ਕੋਈ 1200 ਦਾ ਸੋ ਇੱਕ ਤਾਂ ਇਹ ਬੜੀ ਵੱਡੀ ਅਗਲੀ ਗੱਲ ਇਹ ਕਰੀ ਕਦ ਜਦ ਤੁਸੀਂ ਕਿਸੇ ਬੰਦੇ ਨੂੰ ਟਿਚਕਾ ਨੂੰ ਪਤਾ ਹੀ ਨਾ ਹੋਵੇ ਕਰਨਾ ਇੱਕ ਤੁਸੀਂ ਫਾਈਨ ਮਾਰਨੇ ਕਹਿ ਦਿੰਦੇ ਹੁਣ ਸਟੇਟਾਂ ਦਾ ਆਪੇ ਪ੍ਰਬੰਧ ਕਰਨਾ ਜਿਹੜਾ ਬੰਦਾ ਬੇੜੀ ਚਲਾਉਂਦਾ ਚਲਾਉਂਦਾ ਜਦੋਂ ਡਿੱਕੇ ਡੋਡੇ ਖਾਣ ਲੱਗ ਜੇ ਉਹ ਚੋਂ ਮਲਾ ਛਾੜ ਮਾਰ ਜੇ ਕਹਿੰਦੇ ਹੁਣ ਜਿਹੜੇ ਸਵਾਰ ਨੇ ਉਹ ਆਪਦੀ ਜ਼ਿੰਮੇਵਾਰੀ ਆਪ ਨੇ ਸਵਾਰੀ ਉਹ ਮਾੜੀ ਗੱਲ ਹੁੰਦੀ ਹੈ ਇਹ ਸਾਡੇ ਕਿਤੇ ਸੱਭਿਆਚਾਰ 'ਚ ਨਹੀਂ ਲਿਖਿਆ ਵੀ ਅਸੀਂ ਇਸ ਤਰ੍ਹਾਂ ਕਰੀਏ ਕਿ ਇੱਕ ਵਕਤ ਕਹਿ ਦਈਏ ਹੁਣ ਤੁਸੀਂ ਆਪੇ ਖਰੀਦੋ ਜਿਹੜੀ ਤੁਸੀਂ ਕਿਹਾ ਪੋਲੀਟਿਕਸ ਦੀ ਸਵਾਲ ਮੈਂ ਇਸ 'ਤੇ ਡਿਫਰ ਕਰਦਾ ਥੋੜ੍ਹਾ ਜਿਹਾ ਜਦ ਸਟੇਟਾਂ ਨੂੰ ਕੇਂਦਰ ਨੇ ਕਹਿਤਾ ਵੀ ਜਿਵੇਂ ਮਰਜ਼ੀ ਜਿੱਥੋਂ ਮਰਜ਼ੀ ਆਪਦਾ ਲਓ ਅਸੀਂ ਤਾਂ ਦੇਣਾ ਹੀ ਨਹੀਂ ਉਹਨਾਂ ਨੇ ਹੜੇ ਹੁੜੇ ਕੱਢੇ ਕਹਿੰਦੇ ਨਾ ਬਿਲਕੁਲ ਨਹੀਂ ਦੇਣਾ ਨਾ ਕਰਤੀ ਮਨਾ ਕਰਤੀ ਇਸ ਗੱਲ ਦੇ ਬਾਵਜੂਦ ਕਿ 35,000 ਕਰੋੜ ਰੁਪਈਆ ਮਾਨਯੋਗ ਸਾਡੇ ਵਿੱਤ ਮੰਤਰੀ ਜੀ ਸੀਤਾਰਮਨ ਜੀ ਨੇ ਇਕੱਲੇ ਵੈਕਸੀਨ ਕਰੋਨਾ ਵੈਕਸੀਨ ਦੇ ਵਾਸਤੇ ਰੱਖਿਆ ਹੋਇਆ ਉਹ 35,000 ਕਰੋੜ ਪਤਾ ਨਹੀਂ ਕਿੱਥੇ ਜਾਣਾ ਇਹ ਤਾਂ ਇਹ ਜਾਣਾ ਦੂਜਾ ਪਾਠ ਜਦ ਨਾ ਕਰਤੀ ਤਾਂ ਸੂਬਿਆਂ ਨੇ ਜਿਹੜੇ ਥੋੜ੍ਹੇ ਪ੍ਰੋਐਕਟਿਵ ਸੀਗੇ ਚਾਹੇ ਉਹ ਦਿੱਲੀ ਨੇ ਲਿਖੀ ਹੋਵੇ ਚਾਹੇ ਪੰਜਾਬ ਨੇ ਲਿਖੀ ਹੋਵੇ ਚਾਹੇ ਕਿਸੇ ਹੋਰ ਨੇ ਲਿਖੀ ਹੋਵੇ ਮਹਾਰਾਸ਼ਟਰ ਲਿਖ ਦੇਵੇ ਉਹਨਾਂ ਨੇ ਚਿੱਠੀਆਂ ਉਹਨਾਂ ਨੇ ਆਖਿਆ ਵੀ ਚਲੋ ਅਸੀਂ ਨਾ ਗਲੋਬਲ ਟੈਂਡਰ ਕਰਕੇ ਦੇਖਦੇ ਹਾਂ ਜੇ ਸਾਨੂੰ ਮਿਲ ਜੇ ਕਿਉਂਕਿ ਸਰਕਾਰਾਂ 'ਚ ਵੀ ਗਿਆਨ ਇੰਨੇ ਕੁ ਲੈਵਲ ਦਾ ਹੀ ਹੈ ਵੀ ਇਹ ਸਾਨੂੰ ਸੱਚੀ ਮੁੱਚੀ ਅਸੀਂ ਕਰ ਵੀ ਸਕਦੇ ਹਾਂ ਜਾਂ ਨਹੀਂ ਬਹੁਤ ਬਿਊਰੋਕਰੇਸੀ ਤਾਂ ਉਹੀ ਜਿਹੀ ਹੋਈ ਹੈ ਨਾ ਦਿੱਲੀ 'ਚ ਜਾਊਗੀ ਜਾਂ ਸੈਂਟਰ ਦੀ ਬਿਊਰੋਕਰੇਸੀ ਆਈ ਐਸ ਤਾਂ ਉਹੀ ਨੇ ਸੋ ਉਹਦੇ ਵਿੱਚ ਜਿੰਨੀ ਗਹਿਨ ਸਟੱਡੀ ਕਰਕੇ ਦੇਖਣਾ ਸੀ ਉਹਦੇ ਪੋਸੀਬਿਲਿਟੀ ਉਹ ਦੇਖਿਆ ਨਹੀਂ ਉਹਨਾਂ ਆਖਿਆ ਚਲੋ ਠੀਕ ਆ ਸਾਡੇ ਜੁੰਮੇ ਪਾਤਾ ਹੁਣ ਅਸੀਂ ਆਪਦੀ ਸਟੇਟ ਨੂੰ ਲੈ ਕੇ ਦਈਏ ਜਦ ਉਹਨਾਂ ਨੇ ਚਿੱਠੀਆਂ ਲਿਖੀਆਂ ਉਹ ਕੰਪਨੀਆਂ ਨੇ ਇਹ ਨਹੀਂ ਕਰਿਆ ਵੀ ਇਹਨਾਂ ਨੂੰ ਐਂ ਕੋਈ ਅਲਾਊਡ ਨਹੀਂ ਸੀ ਚਿੱਠੀ ਲਿਖਣਾ ਉਹਨਾਂ ਨੇ ਕਿਹਾ ਸੀ ਭਾਰਤ ਸਰਕਾਰ ਨਾਲ ਇਹ ਸੌਦੇ ਕਰਨੇ ਨੇ ਜੋ ਡਾਕਟਰ ਮਾਲਤੀ ਸਾਹਿਬ ਨੇ ਕਿਹਾ ਵੀ ਜੇ ਕੋਈ ਕੱਲ੍ਹ ਨੂੰ ਕੰਪਨਸੇਸ਼ਨ ਦਾ ਦਾਵਾ ਹੋ ਗਿਆ ਜ਼ਿੰਮੇਵਾਰੀ ਤੁਹਾਡੀ ਹੋਊਗੀ ਇਸ ਕਰਕੇ ਅਸੀਂ ਸੈਂਟਰ ਨੂੰ ਹੀ ਦੇਵਾਂਗੇ ਅਸੀਂ ਤੁਹਾਡੇ ਨਾਲ ਸੌਦਾ ਹੀ ਨਹੀਂ ਕਰਦੇ ਆਹ ਗੱਲ ਹੋ ਗਿਆ ਇਹ ਕੋਈ ਸਿਆਸਤ ਨਹੀਂ ਸੀ ਇਹ ਪ੍ਰੈਕਟਿਸ ਦੇ ਵਿੱਚ ਜੋ ਮੇਰੇ ਗੜ ਪੈ ਗਈ ਗੱਲ ਉਹਨੂੰ ਮੈਂ ਹੱਲ ਕਰਨ ਦੀ ਕੋਸ਼ਿਸ਼ ਕਰੀ ਸੀ ਠੀਕ ਠੀਕ ਮੈਂ ਥੋੜ੍ਹਾ ਬ੍ਰੇਕ ਲੈ ਕੇ ਵਾਪਸ ਆਊਂਗਾ ਜੀ ਬ੍ਰੇਕ ਲੈ ਕੇ ਵਾਪਸ ਆਊਂਗਾ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜਦੋਂ ਸਟੇਟ ਆਪਦੇ ਪੱਧਰ 'ਤੇ ਇਹ ਸਭ ਆਰਡਰ ਦੇ ਰਹੀ ਹੈ ਤਾਂ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਗਲੋਬਲ ਪੱਧਰ 'ਤੇ ਵੈਕਸੀਨੇਸ਼ਨ ਦੀ ਕਮੀ ਹੈਗੀ ਆ ਹੁਣ ਤੁਹਾਨੂੰ ਕਨਫਰਮ ਹੋ ਗਿਆ ਹੋਊਗਾ ਸਵਾਲ ਬਹੁਤ ਸਾਰੇ ਆ ਵਾਪਸ ਆ ਰਹੇ ਹਾਂ ਬ੍ਰੇਕ ਤੋਂ ਬਾਅਦ ਵੈਕਸੀਨੇਸ਼ਨ 'ਚ ਕਿੱਥੇ ਖੜਾ ਨੇਸ਼ਨ ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਵੈਕਸੀਨੇਸ਼ਨ ਦੀ ਮਾਰਾਮਾਰੀ ਵਿਚਾਲੇ ਦੁਨੀਆ ਦੇ ਮੁਕਾਬਲੇ ਭਾਰਤ ਦੇ ਦਾਅਵਿਆਂ 'ਚ ਕਿੰਨਾ ਦਾਅਵਾ ਡਾਕਟਰ ਮਾਲਤੀ ਥਾਪਰ ਬਹੁਤ ਸੰਖੇਪ ਵਿੱਚ ਮੈਨੂੰ ਤੁਹਾਡਾ ਜਵਾਬ ਚਾਹੀਦਾ ਤੁਸੀਂ ਇਸ ਦਾ ਜਵਾਬ ਬੜਾ ਐਪਰੋਪ੍ਰੀਏਟ ਦੇ ਸਕਦੇ ਹੋ ਮੈਂ ਇਸ ਲਈ ਤੁਹਾਨੂੰ ਸਵਾਲ ਕਰ ਰਿਹਾ ਇੱਕ ਤਾਂ ਗਰਭਵਤੀ ਔਰਤਾਂ ਦਾ ਮਾਮਲਾ ਡਾਕਟਰ ਮਾਲਤੀ ਥਾਪਰ ਉਹਨਾਂ ਨੂੰ ਸਮਝ ਨਹੀਂ ਆ ਰਹੀ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਦੱਸਿਆ ਜਾ ਰਿਹਾ ਉਹਨਾਂ ਦੀ ਵੈਕਸੀਨੇਸ਼ਨ ਕਦੋਂ ਹੋ ਸਕਦੀ ਹੈ ਕਦੋਂ ਨਹੀਂ ਹੋ ਸਕਦੀ ਇੱਕ ਬੱਚਿਆਂ ਦਾ ਮਾਮਲਾ ਜਿਹਦੇ ਮਾਮਲੇ ਵਿੱਚ ਇਹ ਕਿਹਾ ਜਾ ਰਿਹਾ ਟ੍ਰਾਇਲ ਕੀਤੇ ਜਾ ਰਹੇ ਆ ਪਰ ਬੱਚਿਆਂ ਬਾਰੇ ਹਜੇ ਤੱਕ ਨਹੀਂ ਦੱਸਿਆ ਜਾ ਰਿਹਾ ਕਦੇ ਕਹਿੰਦੇ ਆ ਬੱਚਿਆਂ ਵਾਸਤੇ ਤੀਜੀ ਲਹਿਰ ਬੜੀ ਖਤਰਨਾਕ ਹੈ ਕਦੇ ਕਹਿੰਦੇ ਕੋਈ ਬੱਚਿਆਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਬੱਚਿਆਂ ਵਿੱਚ ਇਮਿਊਨਿਟੀ ਲੈਵਲ ਬਹੁਤ ਅੱਪ ਹੁੰਦਾ ਡਾਕਟਰ ਮਾਲਤੀ ਥਾਪਰ ਇਹ ਦੋ ਸਵਾਲਾਂ ਦਾ ਜਵਾਬ ਤੁਸੀਂ ਜ਼ਿਆਦਾ ਬਿਹਤਰ ਦੇ ਸਕਦੇ ਹੋ ਜੀ ਜੀ ਮੈਂ ਥੈਂਕ ਯੂ ਸੋ ਮੱਚ ਕੇਪੀ ਜੀ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਜਿਹੜੀ ਪ੍ਰੈਗਨੈਂਟ ਲੇਡੀਜ਼ ਹੈ ਇਸ ਦੇ ਵਿੱਚ ਵੀ ਆਪਾਂ ਵੈਕਸੀਨੇਸ਼ਨ ਦੇ ਸਕਦੇ ਹਾਂ ਪਰ ਮੇਰੀ ਜੋ ਮੈਂ ਮਹਿਸੂਸ ਕਰਦੀ ਹਾਂ ਵਿਦ ਐਕਸਪੀਰੀਅੰਸ ਯੂ ਨੋ ਕਿ ਫਸਟ 4 ਮੰਥਸ ਵੀ ਸ਼ੁੱਡ ਅਵਾਇਡ ਦ ਥਿੰਗਸ ਯੂ ਨੋ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਦੋ ਵੈਕਸੀਨੇਸ਼ਨ ਪੂਰੀਆਂ ਦੇ ਸਕਦੇ ਹਾਂ ਦੋ ਦੋ ਮਹੀਨੇ ਦੇ ਡਿਫਰੈਂਸ ਦੇ ਉੱਪਰ ਔਰ ਈਵਨ ਸੈਕਿੰਡ ਜਿਹੜਾ ਕੁਐਸਚਨ ਹੈ ਇਹਨਾਂ ਦੀ ਡਿਲੀਵਰੀ ਵੀ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦੀ ਹਾਂ ਸਾਡੇ ਮੋਗੇ ਦੇ ਵਿੱਚ ਇੱਕ ਕੋਵਿਡ ਪਰਸਨ ਦੀ ਡਿਲੀਵਰੀ ਹੋਈ ਲੇਡੀ ਦੀ ਉਹਦੇ ਜਿਹੜੀ ਨਾਰਮਲ ਡਿਲੀਵਰੀ ਹੋਈ ਨਾਰਮਲੀ ਬੱਚਾ ਪੈਦਾ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਕੋਈ ਉਸਨੂੰ ਕੋਈ ਨਾ ਬੱਚੇ ਨੂੰ ਅਜੇ ਤੱਕ ਸਿਰਫ 2 ਮਹੀਨੇ ਹੋ ਗਏ ਇਸ ਗੱਲ ਨੂੰ ਬੱਚਾ ਵੀ ਬਿਲਕੁਲ ਨਾਰਮਲ ਹੈ ਔਰ ਮਦਰ ਵੀ ਬਿਲਕੁਲ ਨਾਰਮਲ ਹੈ ਸੋ ਵੀ ਕੈਨ ਗਿਵ ਵੈਕਸੀਨੇਸ਼ਨ ਟੂ ਦਾ ਪ੍ਰੈਗਨੈਂਟ ਲੇਡੀਜ਼ ਬਟ ਨਾਟ ਇਨ ਦਾ ਫਸਟ ਟ੍ਰਿਮੈਸਟਰ ਸੈਕਿੰਡ ਜਿਹੜੀ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ ਬੱਚਿਆਂ ਦਾ ਵੀ ਜਿਹੜਾ ਹੈਗਾ ਕਿ 18 ਸਾਲ ਤੋਂ ਲੈ ਕੇ ਅਜੇ ਜਿਹੜਾ 40 ਸਾਲ ਤੱਕ ਹੈਗਾ ਇਸ ਤੇ ਬੜੇ ਐਕਸਪੈਰੀਮੈਂਟ ਹੋ ਚੁੱਕੇ ਹਨ ਐਂਡ ਵੀ ਕੈਨ ਗਿਵ ਦਮ ਵੈਰੀ ਸੇਫਲੀ ਇਸ ਤੋਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਜਿਹੜਾ ਯੰਗ ਬੱਚੇ ਹੈ ਅਜੇ 10 ਤੋਂ ਲੈ ਕੇ ਜੋ ਆਪਾਂ 18 ਸਾਲ ਤੱਕ ਦੇ ਬੱਚਿਆਂ ਦੀ ਗੱਲ ਕਰਦੇ ਹਾਂ ਇਹਦੇ ਵਿੱਚ ਜੇ ਕੋਈ ਅਬਨੋਰਮਲ ਸਟੇਟ ਵਿੱਚ ਬੱਚਾ ਹੈ ਜਾਂ ਕੋਈ ਬਿਮਾਰੀ ਤੋਂ ਕਰ ਰਿਹਾ ਹੈਗਾ ਸਫਰ ਜਿਵੇਂ ਡਾਇਬਟੀਜ਼ ਹੀ ਹੁੰਦੀ ਹੈ ਜੁਵੇਨਾਈਲ ਡਾਇਬਟੀਜ਼ ਹੋ ਗਈ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਹਾਰਟ ਦੀ ਬਿਮਾਰੀ ਹੋ ਗਈ ਜਾਂ ਕੁਝ ਹੋ ਗਈ ਉਸ ਵਿੱਚ ਆਪਾਂ ਵੈਕਸੀਨੇਸ਼ਨ ਦੇਣਾ ਜ਼ਰੂਰੀ ਸਮਝਦੇ ਹਾਂ ਕਿ ਪ੍ਰਾਇੋਰਟੀ ਦੇ ਆਧਾਰ ਤੇ ਉਹਨਾਂ ਨੂੰ ਦਿੱਤੀ ਜਾ ਸਕਦੀ ਹੈਗੀ ਹੈ ਸੈਕਿੰਡ ਜਿਹੜੀ ਤੁਸੀਂ ਮੇਰੇ ਨਾਲ ਗੱਲ ਕੀਤੀ ਹੈ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਹੁਣ ਵੀ
अपने को मौका है क्योंकि देखो आ जदों दा आपां कह लिता भी आपां करफ्यू लगाया या टाइमिंग बाउंड कर दिता सब चीज ता जड़े साडे जड़े केस है वो 5 लाख तो 2 2.5 लाख तक आ गए पर 3-4 महीने बाद की होएगा तीसरी लहर ने आना ही आना है सो आपां सारियां नूं मिलके इकट्ठे होके जड़ी नेशनल सी कुछ एहो जी साडे प्राइम मिनिस्टर नूं बनानी चाहीदी है कि तीजी लहर दा मुकाबला करन लई आपां नूं तैयार होईए मेनू ए समझ आंदी है कि असी अपना तीसरी लहर तो बचाव कर पावांगे और एक गल है डिस्क्रिमिनेशन बिल्कुल नहीं होनी चाहिए सारे स्टेट नूं सप्लाई करना जगीर कौर ने 5,000 कांग्रेस पार्टी कितने चोणां विच ऐलान तां नहीं कर दूगी कि असीं वैक्सीनेशन कंप्लीट करांगे साडे कोल टीचा है तुसीं सानूं वोटां पाओ तुसीं प्रोमिस कर दो मैं बाकी बीजेपी तो प्रोमिस ले लैणा बाद च नहीं नहीं ऐसी ऐसी कोई ऐसी गल नहीं है जी प्लीज मैं ये कहना चाहनी है हेल्थ साडे सारे दे सामने तुसी कह डॉक्टर मालती मैं फिर पूछ रहा हूं डॉक्टर मालती पार्टी दे बिहाफ ते तुसी ये दावा कर सकते हो कि वैक्सीनेशन नु वोटां दा प्रोग्राम नहीं बनाया जाऊगा आई कैन से दिस थिंग एंड विद गारंटी आई कैन से चलो चलो बड़ा बड़ा औखा वैसे तो डॉक्टर मालती तुहाडे लिए जवाब देना बड़ा औखा वैसे मैं समझ सकदा डिस्ट्रिक्ट लेवल तक कमेटी ठीक है डॉक्टर बलबीर सिंह सर वैक्सीनेशन नु वोटां वाला प्रोग्राम तुसी पहला भी कह चुके हो डॉक्टर बलबीर सर वोटां वाले झंझट चो निकल के असी सेहत सिस्टम बारे सोच सकते हैं जां साडी सियासत है जिहड़ी उस लैवल ते सोचदी नहीं जाके डॉक्टर बलबीर केपी सिंह जी सानूं उन्हां लोकां बारे सोचना है जिन्हां दा पैसा भी खर्च हो गया उन्होंने लखां रुपया खर्च भी किया ते उन्हां दा घर दा साईं जिहड़ा ब्रेड विनर सीगा वह भी चला गया लोकां दी जिहड़ी मिजरी है मैं लोकां दे विच रहना काम करदा ओह तुसीं जे उहनूं महसूस करन दी लोड़ है इस वेले संवेदनशील होण दी लोड़ है और सेंटर गवर्नमेंट ने जिद्दां मर्जी करन इहनां ने 200 करोड़ वैक्सीन अगले 3 महीने च लैके आनी है अगले 5 महीने विच जां 6 महीने दे विच असीं 100 करोड़ बंदे नूं लाणी है जे असीं जानां बचाणी है साडे कोल लाशां नहीं जे संभालियां जाणियां सेंटर ने इनश्योर करना कि जिहड़े वेंटीलेटर दित्ते आ उह चलण ऑक्सीजन होवे एंटीवायरल ड्रग्स होन एंटीफंगल ड्रग्स होन ये फेडरल गवर्नमेंट की जिम्मेवारी है उन्होंने अपनी जिम्मेवारी इहदे वास्ते सारियां नूं राजनीति तो उपर उठ के सोचण दी लोड़ है काम करन दी लोड़ है जे स्मॉल पॉक्स पोलियो वास्ते रूस ते अमरीका इकट्ठे होके काम कर सकते हैं ते असी तां एक नेशन है असी सानू इकट्ठे होके काम करन दी लोड़ है मैं जिन्ने भी मेरे इत्थे मेरे दोस्त बैठे मैं उन्होंने बेनती करदा भी आओ आपां मिलके खंबला मारीए असी लोकां नूं बचा सकते हैं और जेड़ी ये सारी कैंपेन है इट शुड बी लेड बाय द मेडिकल प्रोफेशन चलो बहुत अच्छा सुझाव तुहाडा मैं वेलकम करदा बहुत पुराना पुलिस दा काम नहीं है डॉक्टर्स दा काम है इंफॉर्मेशन एजुकेशन कम्युनिकेशन दे नाल भी जानां बचाईयां जा सकदियां एफिशिएंट मैनेजमेंट दे नाल जानां बचाईयां जा सकदियां चलो ठीक है डॉक्टर इस वेले ब्लेम गेम दी बजाए ठीक है लोड है इकट्ठे होके काम करना जी ठीक है डॉक्टर सनवारिया सर तुसीं वन नेशन ते सारा कुछ वन दी गल करदे हो सर मैं सर एक सवाल कर रहा डॉक्टर सनवारिया आपकी पार्टी नूं कह के सरकार तक ये गल पहुँचा दो सर एक देश ते वैक्सीन की एक कीमत हो जाए जिते फ्री लाउणी है सर वोटां वेख के ना लाइयो जे फ्री लाउणी है जिन्हों लोड़वंदा नूं फ्री लाओ डॉक्टर सनवारिया बिल्कुल केपी जी मैं फिर कहना चाहता हाँ कि मैं इतने पोलिटिक्स बिल्कुल 0% पोलिटिक्स आज के डिबेट में आना करूंगा हमने मेरे डॉक्टर केएल गर्ग साहब ने कहा कि सेंटर ने कहता सी कि असी वैक्सीन नहीं देवांगे देखिए ये गलत इंफॉर्मेशन दे रहे सेंटर ने कदे नहीं कहा
ਕਿ ਅਸੀਂ ਵੈਕਸੀਨ ਨਹੀਂ ਦੇਵਾਂਗੇ। ਡਾਟਾ ਸੰਵਾਰੀ ਆ ਸਰ, ਉਹ ਕਰਤਾ ਨੀਤੀ ਯੋਗ ਨੇ ਕਲੀਅਰ ਸਰ, ਛੱਡੋ ਡਾਟਾ ਗਰਗ ਨੂੰ, ਆਪਾਂ ਡਾਟਾ ਗਰਗ ਤੋਂ ਕੀ ਲੈਣਾ ਸਰ, ਆਪਾਂ ਦੇਸ਼ ਦੀ ਗੱਲ ਕਰੀਏ ਨਾ, ਡਾਟਾ ਗਰਗ ਦਾ ਸਵਾਲ ਚੁੱਕਣਗੇ ਸਰ, ਡਾਟਾ ਗਰਗ ਨੇ ਸਵਾਲ ਚੁੱਕਣੇ ਆ। ਮੇਰਾ ਸਵਾਲ ਹੈ ਸਰ, ਇੱਕ ਵਨ ਨੇਸ਼ਨ ਦੇ ਵਿੱਚ ਵਨ ਕੀਮਤ ਕਰ ਸਕਦੇ ਹੋ ਸਰ, ਵਨ ਪ੍ਰਾਈਸ ਕਰ ਸਕਦੇ ਹੋ ਵੈਕਸੀਨੇਸ਼ਨ ਦਾ ਨਹੀਂ? ਡਾਟਾ ਸੰਵਾਰੀ ਆ, ਬਹੁਤ ਸਧਾਰਨ ਸਵਾਲ ਹੈ। ਨਹੀਂ ਮੈਂ ਸਹੀ ਕਹਿ ਰਿਹਾ, ਉਹੀ ਕਹਿ ਰਿਹਾ ਕਿ ਮੈਂ ਇਹ ਜਿਹੜੀ ਪੋਲਿਟਿਕਸ ਜੋ ਹੁਣ ਆਮ ਆਦਮੀ ਦੇ ਪਾਰਟੀ ਦੇ ਕਰ ਰਹੇ ਨੇ ਸਰ, ਆਮ ਆਦਮੀ ਪਾਰਟੀ ਚਲੇ ਗਏ, ਮੈਂ ਆਮ ਆਦਮੀ ਦੀ ਗੱਲ ਕਰ ਰਿਹਾ ਸਰ, ਆਪਾਂ ਪਾਰਟੀ ਦੇ ਚਲੇ ਜਾਂਦੇ ਆ। ਆਮ ਆਦਮੀ ਦੀ ਬਾਤ ਕਰ ਰਹਾ ਜਿਨ੍ਹਾਂ ਨੂੰ ਇੰਨਾ ਦੁੱਖ ਲੱਗ ਰਿਹਾ ਹੈ। ਮੈਂ ਤਾਂ ਕਹਿ ਰਹਾ ਹਾਂ ਕਿ ਵੈਕਸੀਨ ਆਪ ਕੋ ਦੇ ਦੇ ਦੇਣੀ ਹੈ ਜਨਾਬ, ਸੈਂਟਰ ਗਵਰਨਮੈਂਟ ਆਪ ਕੀ ਹੈ ਕਰ ਦਿੰਦੇ ਨੇ। ਬਰਵੀਰ ਜੀ, ਆਪ ਲੋਕ ਕੋ ਤਾਂ ਬਿਲਕੁਲ ਸਮਝ ਨਹੀਂ ਆ ਰਹਾ ਕਿ ਪ੍ਰਧਾਨ ਮੰਤਰੀ ਡਾਟਾ ਸੰਵਾਰੀਆ, ਡਾਟਾ ਸੰਵਾਰੀਆ ਸਰ, ਫਿਰ ਇੱਕ ਵਾਰੀ ਸਵਾਲ ਕਰ ਰਿਹਾ ਡਾਟਾ ਸੰਵਾਰੀਆ, ਫਿਰ ਸਵਾਲ ਕਰ ਰਿਹਾ ਡਾਟਾ ਸੰਵਾਰੀਆ, ਡਾਟਾ ਸੰਵਾਰੀਆ ਪਲੀਜ਼ ਸਰ ਸੁਣ ਲਓ, ਡਾਟਾ ਸੰਵਾਰੀਆ ਇੱਕ ਮਿੰਟ, ਡਾਟਾ ਬਲਵੀਰ, ਡਾਟਾ ਬਲਵੀਰ ਇਸ ਇਜ਼ ਅ ਫੰਡਾਮੈਂਟਲ ਰਾਈਟ, ਡਾਟਾ ਬਲਵੀਰ ਪਲੀਜ਼, ਡਾਟਾ ਬਲਵੀਰ ਇਸ ਇਜ਼ ਅ ਫੰਡਾਮੈਂਟਲ, ਡਾਟਾ ਸੰਵਾਰੀਆ ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼, ਡਾਟਾ ਬਲਵੀਰ ਇੱਕ ਮਿੰਟ ਪਲੀਜ਼ ਸਰ, ਇੱਕ ਮਿੰਟ, ਡਾਟਾ ਬਲਵੀਰ ਪਲੀਜ਼, ਡਾਟਾ ਸੰਵਾਰੀਆ ਇੱਕ ਮਿੰਟ, ਡਾਟਾ ਬਲਵੀਰ ਪਲੀਜ਼ ਸਰ, ਪਲੀਜ਼ ਸਰ ਇਦਾਂ ਨਾ ਕਰੋ, ਡਾਟਾ ਬਲਵੀਰ ਪਲੀਜ਼, ਡਾਟਾ ਬਲਵੀਰ ਪਲੀਜ਼ ਸਰ, ਡਾਟਾ ਬਲਵੀਰ, ਡਾਟਾ ਬਲਵੀਰ ਸਰ ਪਲੀਜ਼, ਡਾਟਾ ਬਲਵੀਰ ਤੁਹਾਡੀ ਆਵਾਜ਼ ਨਹੀਂ ਪਹੁੰਚ ਰਹੀ ਸਰ, ਆਵਾਜ਼ ਨਹੀਂ ਪਹੁੰਚ ਰਹੀ ਸਰ, ਆਵਾਜ਼ ਨਹੀਂ ਪਹੁੰਚ ਰਹੀ, ਡਾਟਾ ਬਲਵੀਰ ਆਵਾਜ਼ ਨਹੀਂ ਪਹੁੰਚ ਰਹੀ, ਨਹੀਂ ਪਹੁੰਚ ਰਹੀ ਸਰ ਤੁਹਾਡੀ ਆਵਾਜ਼, ਡਾਟਾ ਬਲਵੀਰ ਆਵਾਜ਼ ਨਹੀਂ ਪਹੁੰਚ ਰਹੀ ਸਰ, ਡਾਟਾ ਬਲਵੀਰ ਇਦਾਂ ਆਵਾਜ਼ ਨਹੀਂ, ਡਾਟਾ ਸੰਵਾਰੀਆ, ਡਾਟਾ ਸੰਵਾਰੀਆ ਇੱਕ ਮਿੰਟ ਪਲੀਜ਼, ਡਾਟਾ ਸੰਵਾਰੀਆ ਇੱਕ ਮਿੰਟ ਪਲੀਜ਼, ਡਾਟਾ ਬਲਵੀਰ ਪਲੀਜ਼ ਸਰ, ਆਪਾਂ ਇਦਾਂ ਨਾ ਕਰੀਏ, ਡਾਟਾ ਬਲਵੀਰ ਆਪਾਂ ਬੜੇ ਸਿਆਣੇ ਪੈਣੇ ਆ, ਡਾਟਾ ਸੰਵਾਰੀਆ ਡਾਟਾ ਬਲਵੀਰ ਪਲੀਜ਼ ਸਰ, ਤੁਹਾਡੀ ਆਵਾਜ਼ ਨਹੀਂ ਪਹੁੰਚ ਰਹੀ ਸਰ, ਮੈਂ ਬੋਲੀ ਜਾਊਂਗਾ ਉਹ ਤੀਕਰ ਸਰ, ਮੈਂ ਬੋਲੀ ਜਾਊਂਗਾ ਸਰ ਉਹ ਤੀਕਰ, ਮੈਂ ਆਵਾਜ਼ ਨਹੀਂ ਜਾਣ ਦਊਂਗਾ, ਪਲੀਜ਼ ਸਰ, ਡਾਟਾ ਬਲਵੀਰ ਪਲੀਜ਼, ਡਾਟਾ ਸੰਵਾਰੀਆ ਇਹ ਐਸੈਂਸ਼ੀਅਲ ਕਮਿਊਨਿਟੀ ਐਕਟ ਦੇ ਤਹਿਤ ਆਉਂਦਾ ਸਰ ਇਹ ਵੈਕਸੀਨੇਸ਼ਨ ਵਾਲਾ ਪ੍ਰੋਗਰਾਮ ਜਾਂ ਨਹੀਂ? ਡਾਟਾ ਸੰਵਾਰੀਆ ਬਿਲਕੁਲ, ਦੇਖੀਏ ਕੇਪੀ ਜੀ, ਇਹ ਦਿਸ ਪ੍ਰੋਗਰਾਮ ਇਜ਼ ਮੋਸਟ ਇੰਪੋਰਟੈਂਟ ਫਾਰ ਦ ਮਾਈ ਆਵਰ ਗਵਰਨਮੈਂਟ, ਨਾਟ ਮਾਈ ਗਵਰਨਮੈਂਟ, ਦ ਗਵਰਨਮੈਂਟ, ਔਰ ਇਹ ਗਵਰਨਮੈਂਟ ਸਭ ਕੋ ਜੋ ਹੈ ਵੈਕਸੀਨ ਫਰੀ ਦੇਗੀ, ਔਰ ਦੋ ਟਾਈਮ ਲਗਤਾ ਹੈ, ਅਭੀ 6 ਸਾਲ ਕੀ ਬਾਤ ਕਰੀ, 4 ਸਾਲ ਕੀ ਬਾਤ, ਬਟ ਸਟੇਟ ਗਵਰਨਮੈਂਟ ਵੀ ਕੋਪਰੇਟ ਕਰੇ, ਪੂਰਾ ਕਾ ਪੂਰਾ ਮਿਸ ਇਨਫੋਰਮੇਸ਼ਨ ਨਾ ਕਰਾਏ ਕਾਂਗਰਸ ਔਰ ਇਹ ਆਮ ਆਦਮੀ ਪਾਰਟੀ ਨੇ ਕਹਾ। ਠੀਕ ਹੈ, ਡਾਟਾ ਸੰਵਾਰੀਆ ਪਲੀਜ਼ ਰੁਕ ਜਾਓ, ਹੁਣ ਤੁਸੀਂ ਰੁਕ ਜਾਓ, ਤੁਸੀਂ ਰੁਕ ਜਾਓ ਪਲੀਜ਼। ਡਾਟਾ ਗਰਗ ਸਰ, ਮੈਂ ਡਿਬੇਟ ਕੰਕਲੂਡ ਕਰਨੀ ਹੈ। ਡਾਟਾ ਗਰਗ, ਇੱਕ ਤਾਂ ਸਰ ਮੈਨੂੰ ਇਹ ਸਵਾਲ ਦਾ ਜਵਾਬ ਦਿਓ, ਸਾਨੂੰ ਬਾਕੀ ਮੁਲਕਾਂ ਨਾਲ ਕੰਪੈਰੀਜ਼ਨ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਦੂਜਾ ਸਵਾਲ ਸਰ ਮੇਰਾ ਇਹ ਹੈ, ਵੈਕਸੀਨੇਸ਼ਨ ਜਿਹੜਾ ਭੰਬਲ ਭੂਸਾ ਪਿਆ ਹੋਇਆ ਪਹਿਲੀ ਡੋਜ਼ ਤੋਂ ਦੂਜੀ ਡੋਜ਼ ਦੇ ਵਿਚਾਲੇ, ਸਰ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਕੋਵੈਕਸੀਨ ਦੇ ਨਾਲ ਕੋਵਿਸ਼ੀਲਡ ਲਵਾਉਣੀ ਹੈ ਜਾਂ ਕੋਵਿਸ਼ੀਲਡ ਦੇ ਦੋਨੋਂ ਡੋਜ਼ ਹੋਣੀ ਚਾਹੀਦੀ ਹੈ, ਕੋਵਿਸ਼ੀਲਡ ਤੋਂ ਬਾਅਦ ਕੋਵੈਕਸੀਨ ਤੁਸੀਂ ਲਵਾ ਸਕਦੇ ਹੋ, ਸਰ ਇਹ ਸਾਰਾ ਭੰਬਲ ਭੂਸਾ? ਡਾਟਾ ਗਰਗ, ਬਸ ਮੈਂ ਇੱਕ ਮਿੰਟ ਕੀ ਕਰਾਂਗਾ, 2 ਮਿੰਟ ਦੀ ਬਜਾਏ ਵੀ, ਇੱਕ ਤਾਂ ਇਹ ਹੈ ਕਿ ਦੂਜਿਆਂ ਨਾਲ ਕੰਪੇਅਰ, ਜਦ ਅਸੀਂ ਕਰਜ਼ਾ ਕਈਆਂ ਨੇ ਕਿਹਾ ਫਿਰ ਰਾਸ਼ਾਂ ਵੀ ਕੰਪੇਅਰ ਕਰ ਲਓ, ਰਾਸ਼ਾਂ ਦਾ ਸਾਨੂੰ ਪਤਾ ਹੀ ਲੱਗ ਗਿਆ, ਗੁਜਰਾਤ ਦੇ ਵਿੱਚ 1.5 ਲੱਖ ਦੀ ਰਿਪੋਰਟਿੰਗ ਹੈ ਮੌਤ ਦੀ ਹੋਈ ਇਸ ਪੀਰੀਅਡ ਦੇ ਵਿੱਚ, ਪਰ ਕੋਵਿਡ ਦੀ 4,000 ਦਿਖਾਈ ਹੈ, ਪਿਛਲੇ ਸਾਲ ਉਸੇ ਪੀਰੀਅਡ ਦੇ ਵਿੱਚ 1.5 ਲੱਖ ਦੀ ਬਜਾਏ 75,000 ਮੌਤ ਹੋਈ ਸੀ, ਸੇ ਜਿਹੜੀ ਹੋਰ 75,000 ਹੋਈ ਉਹ 19 ਪੀਰੀਅਡ 'ਚ, ਉਹ ਕਿੱਥੋਂ ਆਈ ਹੈ? ਉਹ ਜਾਣੇ ਆਹ ਹਰਿਆਣਾ ਦੀਆਂ, ਗੁੜਗਾਉਂ ਦੀਆਂ, ਪੰਚਕੂਲੇ ਦੀਆਂ, ਕਿ ਕੋਵਿਡ ਪ੍ਰੋਟੋਕੋਲ ਨਾਲ ਸਾਰੀਆਂ ਹੋਈਆਂ ਲਾਸ਼ਾਂ ਦੀ ਗਿਣਤੀ ਐਕਚੁਅਲ ਜਿਹੜੀਆਂ ਦਿਖਾਈਆਂ ਗਈਆਂ ਨੇ ਉਹਨੂੰ 3-4 ਗੁਣਾ ਹੈ, ਮੱਧ ਪ੍ਰਦੇਸ਼ 'ਚ ਇਹੀ ਕੁਛ ਆ ਚੁੱਕਿਆ। ਇੱਕ ਤਾਂ ਇਹ ਗੱਲਾਂ ਜਿਹੜੀਆਂ ਗੰਗਾ ਦੇ ਆਲੇ ਦੁਆਲੇ ਲਾਸ਼ਾਂ ਨੇ, ਸ਼ਵ ਇਹ ਨਹੀਂ ਗੰਗਾ, ਐਵੇਂ ਨਹੀਂ ਬਣ ਗਿਆ, ਉਹ ਕੋਈ ਐਵੇਂ ਨਹੀਂ ਕਹਿ ਦਿੰਦਾ ਉਹਨੂੰ, ਆਪਾਂ ਜਿੰਨਾ ਮਰਜ਼ੀ ਨਰਾਜ਼ ਹੋ ਲਈਏ, ਇੱਕ ਤਾਂ ਇਹ ਹੈ। ਦੂਜਾ ਡਾਕਟਰ ਸਾਹਿਬ ਨੇ ਕਿਹਾ ਅਸੀਂ ਇਹਨਾਂ ਦੀ ਬੜੀ ਇੱਜ਼ਤ ਕਰਦੇ ਹਾਂ, ਇਸ਼ੂ ਕਿੱਥੇ ਹੁੰਦਾ? ਇਸ਼ੂ ਇਹ ਨਹੀਂ ਹੈ ਕਿ ਹੁਣ ਨੀਤੀ ਆਯੋਗ ਨੇ ਕਲੀਅਰ ਕਰਤਾ ਜੀ, ਨੀਤੀ ਆਯੋਗ 100 ਗੱਲਾਂ ਕਹਿੰਦਾ, ਪਿੱਛੋਂ ਹੋਰ ਕੁਛ ਕਹਿੰਦਾ। ਮੈਂ ਤੁਹਾਨੂੰ ਡਾਕੂਮੈਂਟ ਦਿਖਾ ਦਿੰਦਾ, ਸਾਡੇ ਪ੍ਰਧਾਨ ਮੰਤਰੀ ਜੀ, ਸਾਡੇ ਵੱਡੇ ਮੁੱਖ ਮੰਤਰੀ ਕਹਿੰਦੇ ਨੇ, ਸਾਰੀਆਂ ਆਪੋਜੀਸ਼ਨ ਸਟੇਟਸ ਦੇ ਮੁੱਖ ਮੰਤਰੀ ਇਹੋ ਜਿਹੀਆਂ ਗੱਲਾਂ ਕਰਦੇ ਨੇ, ਇੱਕ ਦਿਨ ਕੁਛ ਹੋਰ ਕਹਿੰਦੇ ਨੇ, ਦੂਜੇ ਦਿਨ ਹੋਰ ਕਹਿੰਦੇ, ਸਾਡੇ ਸਿਆਸਤਦਾਨਾਂ ਦਾ ਇੱਕ ਲੈਵਲ ਹੈ, ਉਹ ਉਹਨਾਂ ਦਾ ਹੱਕ ਹੈ, ਉਹ ਕਹੀ ਜਾਣ। ਸਵਾਲ ਇਹ ਹੈ, ਜਦ ਜਿਵੇਂ ਹੁਣ ਬਾਬਾ ਰਾਮਦੇਵ ਨੇ ਕਿਹਾ, ਹਰਸ਼ਵਰਧਨ ਜੀ ਨੂੰ ਮੈਂ ਚਿੱਠੀ ਲਿਖੀ, ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਉਹਦੀ ਸਟੇਟਮੈਂਟ ਨੂੰ ਅਨਡੋਰਸ ਨਹੀਂ ਕਰਿਆ। ਇਦਾਂ ਦੀ ਇਹ ਗੱਲ ਹੈ, ਜਦ ਇਹਨਾਂ ਨੂੰ ਕਹਿ ਤਾ ਵੀ ਤੁਸੀਂ ਆਪੇ ਵੈਕਸੀਨ ਖਰੀਦੋ, ਕਿੱਥੋਂ ਖਰੀਦਣਾ, ਇਹ ਫੈਸਲਾ ਇਹਨਾਂ ਨੇ ਲਿਆ, ਇਹ 'ਚ ਕੋਈ ਸ਼ੱਕ ਨਹੀਂ, ਇਹਨਾਂ ਕਿਹਾ ਖਰੀਦੋ ਆਪੇ, ਜਿਹੜਾ ਖਰੀਦਣਾ ਵੀ ਸੀ ਕੰਪਨੀਆਂ ਤੋਂ ਉਹਦੇ ਉੱਤੇ ਵੀ ਕੇਂਦਰ ਸਰਕਾਰ ਪੈਸੇ ਮੈਂ ਲਾਉਣੇ ਨੇ, ਵੈਕਸੀਨ ਦਾ ਸੌਦਾ ਮੈਂ ਕਰਨਾ, ਪਰ ਮੈਨੂੰ ਮਿਲਣਾ ਕਿੰਨਾ ਵੈਕਸੀਨ ਹੈ, ਮੈਂ ਉਹ ਕਿਹੜੇ ਏਜ ਗਰੁੱਪ 'ਚ ਲਾਉਣਾ, ਉਹ ਕੇਂਦਰ ਫੈਸਲਾ ਕਰੂ। ਇਹ ਤਾਂ ਮੈਂ ਕਦੇ ਇਹੋ ਜਿਹਾ ਹਾਲ ਤਾਂ ਦੇਖਿਆ ਹੀ ਨਹੀਂ ਵੀ ਪੈਸੇ ਮੇਰੇ, ਖਰੀਦਣ ਦਾ ਸੌਦਾ ਮੈਂ ਕਰਾਂ ਕੰਪਨੀ ਨਾਲ, ਪਰ ਕੇਂਦਰ ਫੈਸਲਾ ਕਰੂ ਕਿ ਤੁਹਾਨੂੰ ਇਹ ਕੰਪਨੀ ਕਿੰਨੀਆਂ ਡੋਜ਼ਸ ਦੇਊਗੀ, ਕਿਹੜੇ ਏਜ ਗਰੁੱਪ ਵਾਸਤੇ ਦੇਵੇਗੀ, ਇਹ ਤਾਂ ਡਾਕੂਮੈਂਟਡ ਹੈ ਨਾ, ਇਹਨੂੰ ਤਾਂ ਕੋਈ ਆਪਾਂ ਇਹਨਾਂ ਦੀ ਨੀਤੀ ਦਾ ਪਾਰਟ ਹੈ, ਲਿਖ ਕੇ ਆਇਆ। ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਇਹ ਕਹਿਣਾ ਵੀ ਨੀਤੀ ਇਹੀ ਜੀ ਬਣਾਓ, ਇਹਦੇ ਵਿੱਚ ਸਾਰਿਆਂ ਨੂੰ ਰਲ ਕੇ ਲੜਨ ਦੀ ਲੋੜ ਹੈ, ਨਾ ਕਿ ਇੱਕ ਪਾਰਟੀ ਦੂਜੀ ਪਾਰਟੀ, ਚੋਣਾਂ ਜੇ ਵੋ ਚੋਣਾਂ ਆਉਂਦੀਆਂ ਰਹਿਣੀਆਂ ਨੇ, ਇਹ ਦੇਸ਼ ਨੇ ਵਸਣਾ ਹੈ, ਦੇਸ਼ 5,000 ਸਾਲ ਤੋਂ ਵਸ ਰਿਹਾ ਹੈ, ਇਹ ਐਵੇਂ ਨਹੀਂ ਇੱਥੇ ਕੋਈ ਬਾਹਰ ਨਹੀਂ ਆ ਕੇ ਇਹਨੂੰ ਵਸਾਉਂਦੇ ਰਹੇ, ਅਸੀਂ ਆਪ ਹੀ ਹਿੰਦੁਸਤਾਨੀ
ਇਹਦਾ ਇਕੱਠੇ ਹੋ ਕੇ ਇੱਕ ਯੂਨੀਫਾਈਡ ਹੱਲ ਲੱਭੀਏ ਵੀ ਆਓ ਭਾਈ ਇਸ ਗੱਲ ਦੇ ਉੱਤੇ ਆਪਾਂ ਕੋਈ ਬਲੇਮ ਕਰਨ ਦੀ ਬਜਾਏ ਆਪਾਂ ਹਾਂ ਪੱਖੀ ਰਾਏ ਦੇਣੀ ਹੈ ਤੇ ਜਿਹੜਾ ਫਿਰ ਫੈਸਲਾ ਹੋ ਜਾਏ ਉਹਨੂੰ ਡਟ ਕੇ ਲਾਗੂ ਕਰਨਾ ਹੈ ਉਹ ਨਹੀਂ ਹੋ ਰਿਹਾ ਕਿਉਂਕਿ ਜਿਹੜੀ ਕੇਂਦਰ 'ਚ ਰਾਜ ਕਰਨੀ ਪਾਰਟੀ ਹੈ ਉਹਦੇ ਬੰਦੇ ਪ੍ਰਚਾਰ ਕਰ ਰਹੇ ਨੇ ਵੀ ਵੈਕਸੀਨ ਤਾਂ ਤੁਹਾਡੇ ਜੀਨ ਬਦਲ ਦੇਗਾ ਉਹਨਾਂ ਨੂੰ ਕੁਛ ਨਹੀਂ ਠੀਕ ਠੀਕ ਡਾਕਟਰ ਸੁਨਵਾਰੀਆ ਇੱਕ ਆਖਰੀ ਸਵਾਲ ਡਾਕਟਰ ਸੁਨਵਾਰੀਆ ਇੱਕ ਆਖਰੀ ਸਵਾਲ ਸਰ ਕੋਵੈਕਸੀਨ WHO ਵੱਲੋਂ ਅਪਰੂਵਡ ਹੈ ਡਾਕਟਰ ਸੁਨਵਾਰੀਆ ਯੈਸ ਯੈਸ ਨੋ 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 ਕੋਵੈਕਸੀਨ GM ਗੁੱਡ ਮੈਨੂਫੈਕਚਰਿੰਗ ਮੈਂ ਹੈ WHO ਮੈਂ ਅਪਰੂਵਡ ਨਹੀਂ ਹੈ ਬਟ ਇਸਕੇ ਉੱਪਰ ਜੋ ਸਾਰੀ ਰਿਸਰਚ ਹੋ ਚੁੱਕੀ ਹੈ ਇਟ ਇਜ਼ ਐਸ ਸੇਫ ਐਸ ਕੋਵਿਡ ਸ਼ੀਲਡ ਇਜ਼ ਦੇਅਰ ਐਂਡ ਪ੍ਰੋਸੈਸ ਇਜ਼ ਬੀਂਗ ਟੇਕਨ ਟੂ ਬੀ ਅਪਰੂਵਡ ਬਾਈ WHO ਠੀਕ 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 ਹੈ ਸਰ ਠੀਕ ਹੈ ਡਾਕਟਰ ਮਾਲਤੀ ਕੁਝ ਕਹਿਣਾ ਚਾਹ ਰਹੇ ਫਟਾਫਟ ਕਹਿ ਦਿਓ ਜੀ ਇੱਕ ਮਿੰਟ ਚ ਕਹਿ ਸਕਦੇ ਹੋ ਜੀ ਜੀ ਮੈਂ ਇਹ ਕਹਿਣਾ ਚਾਹ ਰਹੀ ਸੀਗੀ ਕਿ ਜੋ ਮੈਂ ਹੁਣ ਸੁਣਿਆ ਕਿ ਵੀ ਸ਼ੁਡ ਪ੍ਰਪੇਅਰ ਆਵਰ ਸੈਲਫ ਫਾਰ ਦਾ ਥਰਡ ਜਿਹੜੀ ਲਹਿਰ ਹੈ ਜਿਹਦੇ ਕਿ ਵਾਇਰਸ ਵੀ ਔਰ ਡਿਫਰੈਂਟ ਮਿਊਟੇਸ਼ਨ ਦੇ ਹੋਣੇ ਆ ਉਹਦੇ ਲਈ ਤਿਆਰੀ ਕਰਨੀ ਚਾਹੀਦੀ ਹੈ ਇਹ ਹਾਈਪੋਥੈਟੀਕਲ ਗੱਲਾਂ ਜੀ ਕਿ ਅਸੀਂ 100 ਕਰੋੜ ਵੈਕਸੀਨ ਅਸੀਂ ਕਹਿ ਦਿੱਤੀ ਹੈ ਉਹ ਆਈ ਕਿੱਥੋਂ ਆਣ ਗਈ ਹੈ 100 ਕਰੋੜ ਵੈਕਸੀਨ ਠੀਕ ਠੀਕ ਮੈਂ ਨਹੀਂ ਸੋਚਦੀ ਯੂ نو ਚਲੋ ਬਹੁਤ ਬਹੁਤ ਧੰਨਵਾਦ ਵਕਤ ਨਹੀਂ ਹੈ ਮਾਫ ਕਰਨਾ ਡਾਕਟਰ ਮਾਲਤੀ ਬਹੁਤ ਧੰਨਵਾਦ ਤੁਹਾਡਾ ਡਾਕਟਰ ਬਲਵੀਰ ਸਿੰਘ ਤੁਹਾਡਾ ਬਹੁਤ ਧੰਨਵਾਦ ਡਾਕਟਰ ਮੇਜਰ ਪੀ ਸੁਨਵਾਰੀਆ ਤੁਹਾਡਾ ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ ਵੀ ਬਹੁਤ ਧੰਨਵਾਦ ਡਾਕਟਰ ਗਰਗ ਨੇ ਸ਼ੁਰੂ ਦੇ ਵਿੱਚ ਹੀ ਸਾਰੇ ਅੰਕੜੇ ਦੱਸ ਦਿੱਤੇ ਸੀ ਸਾਨੂੰ ਉਸ ਤੇ ਵਿਚਾਰ ਕਰਨ ਦੀ ਜ਼ਰੂਰਤ ਹੈਗੀ ਹੈ ਸਿਹਤ ਸਟੇਟ ਦਾ ਸਬਜੈਕਟ ਹੈ ਅਤੇ ਜਿਹੜੇ ਫੈਸਲੇ ਕਰਨੇ ਆ ਉਹ ਕੇਂਦਰ ਨੇ ਕਰਨੇ ਆ ਜਿਹੜਾ ਮੁਕਾਬਲਾ ਕਰਨਾ ਅਸੀਂ ਦੁਨੀਆ ਨਾਲ ਕਰਨਾ ਇਹ ਡਿਬੇਟ ਤੁਹਾਡੇ ਲਈ ਹੈ ਤੁਸੀਂ ਸੁਣੀ ਆ ਮੈਡੀਕਲ ਸਾਇੰਸ ਅਤੇ ਪੋਲੀਟੀਕਲ ਸਾਇੰਸ ਕਿੰਨੀ ਇਕੱਠੀ ਚੱਲਦੀ ਹੈ ਕਿੰਨੀ ਅਲੱਗ ਅਲੱਗ ਚੱਲਦੀ ਹੈ ਫੈਸਲਾ ਤੁਸੀਂ ਕਰਨਾ ਬਹੁਤ ਧੰਨਵਾਦ